السلام علیکم ورحمۃ اللہ وبرکاتہ. اشهد ان لا اله الا الله. اشهد ان لا اله الا الله. اشهد ان لا اله الا الله. محمد رسول الله. اشهد ان محمد رسول الله. محمد رسول الله. اللهم صل على محمد. لا حول ولا قوة الا بالله. لا حول ولا قوة. لا حول ولا قوة الا بالله. وحده لا شريك. لا حول ولا قوة الا بالله. لا إله إلا الله. اللهم صل على محمد. محمد كما صليت على بارك على محمد وعلى آل محمد كما باركت. رب هذه الدعوة التامة والصلاة القائمة محمدا الوسيلة والفضيلة مقام محمود الذي وعدته. إن الحمد لله نحمده ونستعينه ونستغفره ونعوذ بالله من شرور أنفسنا ومن سيئات أعمالنا. من يهده الله فلا مضل له ومن يضلل فلا هادي له. وأشهد أن لا إله إلا الله وحده لا شريك له وأشهد أن محمدًا عبده ورسوله صلى الله تعالى عليه وعلى آله وأصحابه وبارك وسلم. أما بعد، فأعوذ بالله من الشيطان الرجيم. بسم الله الرحمن الرحيم. يا أيها الذين آمنوا اذكروا الله ذكرا كثيرا وسبحوه بكرة وأصيلا. واجب الاحترام سامعین کرام، اپنی اصل بات شروع کرنے تو پہلا اپنی ایک غلطی دی اصلاح تہاڈے سامنے کو پیش کرنی ہے. وہ اصلاح ہے کہ میں اپنے کئی خطبے اندر اس بات نو دہرایا، بات ٹھیک ہے مگر وہ نام دی غلطی ہوگی. اور میرے محترم دوست ہے اتھے ہی ہوندے، ملک شیر الہی صاحب، اس تاریخ دے چونکہ ایم اے، انہوں نے توجہ دلائی بھی نہیں یہ نام تہاڈا مولانا نہیں ٹھیک. اس پاروں میں انہوں دا بھی احسان مان دیا اور یہ درست ہو جانا چاہیے، کیونکہ جب چھپ چھپے یا اگے قید کئی تاریخ والے جڑے وہ کہہ دیں گے بھی آ رہے تھے غلط ہے بات، تو بات ٹھیک ہے مگر ہوا نام نہیں ٹھیک. انسانی دنیا پر مسلمانوں کے عروج و زوال کا اثر مولانا سید ابوالحسن علی ندوی رحمۃ اللہ علیہ ہے، اور یہ 302 صفحے سے واقعہ ٹھیک ہے کہ سلطان شمس الدین التمشقی سلطنت کی وسعت
اور اس کی ملکی سیاسی مصروفیت کا حال تاریخ ہندوستان کا ہر طالب علم جانتا. واقعہ ایسے بھی سارے بادشاہ بھی جڑے تھے نا گئے گزرے زمانے سے وہ بھی دین ایس زمانے دے لوگوں تو بہت چنگا سی انہوں کا عالمہ نڑوں میں. لیکن اس کے ساتھ یہ بات بھی قابل لحاظ ہے کہ اس کی انتظامی مشغولیت, شاہانہ ضروریات و مطالبات, جنگوں اور سفروں کی کثرت, اس کی مذہبی پابندی اور معمولات میں مطلق خارج نہ دی. جنگاں بھی لڑتا سی انتظام بھی مگر اپنے دین تو نہیں سی ہٹتا. اے نام سے اثر خواجہ قطب الدین بختیار کا کی انہوں کے جنازے کی گل سی وہ میرے ذہن سے رہ جاتا سی خواجہ نظام الدین اوریا دی. خواجہ نظام الدین اوریا رحمۃ اللہ بعد چھوئے خواجہ قطب الدین بختیار کا کی دے مرید سی بابا فرید الدین گن شکر رحمۃ اللہ علیہ انہوں دے اگے خواجہ نظام الدین اوریا. وہ تغلق دور سی یہ ٹھیک سی اے التمش کا دور جڑا حضرت خواجہ قطب الدین بختیار کاکی رحمۃ اللہ علیہ نے وصیت فرمائی تھی کہ میری نماز جنازہ وہ شخص پڑھائے جس کی کبھی اثر کی سنتیں اور تکبیرہ اولا فوت نہ ہوئی. اے تکبیرہ اولا بھی نہیں میں بیان کر سکیا, یہ بھی آ گیا کہ انہیں آخیا تکبیرہ اولا بھی انہیں ہمیشہ پائی ہوئے پہلے اللہ اکبر امام دے نال جماعت نہ اور اثر دی سنتاں. جب اس وصیت کا اعلان کیا گیا تو سلطان آگے بڑھا اور اس نے نماز پڑھائی. واقعہ درست ہی مگر خواجہ قطب الدین بختیار کاکی رحمۃ اللہ علیہ دا خواجہ نظام الدین اولیاء رحمۃ اللہ علیہ دا نہیں, یہ انہوں کا مشورہ بہت اچھا ہے. اور اسی طرح ہی چاہیے ہر بندہ کان کھول کے سنے اور جڑا بھی وہ ذہن چ ہوے وہ میرے تک پہنچا دے, اصلاح ہونی چاہیے. تو خواجہ نظام الدین اولیاء رحمۃ اللہ علیہ کی بجائے واقعہ خواجہ قطب الدین بختیار کاکی رحمۃ اللہ علیہ. یہ بڑی بات ہے, اثر دی سنتا نہیں کدی اس بادشاہ دیا رہی ہیں اور تکبیر اولا نہیں رہی. بے اخیر ہو گئی نیکی دی بھی بادشاہ ہی کر رہا ہے نا اللہ تعالیٰ کا خوف سی تو اسی ویلے بیٹھے جب یہ کام نہیں کرتے پھر اپنی ہمت کی کوتاہی تو رونا چاہیے بھی کنے اسی پست ہمت لوگ ہاں. انہوں سے اتنا پار اور سلطنت بھی سارے ہندوستان دی پھر آ حال کہ تکبیر اولا نہیں فوت ہوئی اور نہ ہی اثر دی سنتا. دوسری بات یہ کیا جی آیت میں پڑھی یہ بارے بھی کچھ عرض کرنا مگر میں مسئلے کی تلاش سے کتاباں پھوڑ رہا سی تو میرے سامنے میرا لکھا ہوا ایک رکا آ گیا. میرا دل نہیں منیا بھی انہوں بیان کیتے ہیں بغیر رواں. نوٹ کیتا سی میں مکاشفۃ القلوب چ امام غزالی رحمۃ اللہ علیہ کی کتاب سی وہ پڑھنے اشعار آئے سی جڑے میں نوٹ کر لیا سی تو بالکل میرے دل نے منیا باقی مسئلے بعد چھوڑ گے یہ اشعار لوگوں تک پہنچنے چاہیے ریکارڈ چاہنے چاہیے کہ کیسی باتاں اللہ دے نیک بندیاں نے آکھیاں. تفکر تو فی حشری و یوم قیامتی ویس باہ خدی فل مقابل صاحب اے گھڑی آنی ہے میرے طور پہ لکھاں کروڑاں کے چلے گئے بھائی دنیا چھڈنی ہے. آندے میں اس بارے چ غور و فکر کیتا ایک دن اس سوچ ڈب گیا موت آنی مڑ کے قیامت آنی اپنے حشر دے بارے چ دن قیامت دے بارے سوچ بچار چ لگ گیا. ویس باہ خدی پھر مقابر ساویہ اور یہ سوچنا شروع کیتا بھی یہ نرم بسترے کدوں تک رہنے ہیں. ایک دن لوگوں نے تیرا رخسار جڑا ہے وہ مٹی چ رکھ دینا لہ دھونی ہے تو مٹی چاہ لٹا دینا. ویس باہ خدی پھر مقابر ساویہ قبر دے اندر آدمی کا منہ رکھا ہونا فریدن وحیدن باد عزم ورفاتن رحینم بے جرمی و تراب وسا دیا. اللہ دا نیک بندہ اللہ اسے خیال آیا کہ فریدن بھائیدن ہوں کنے یار دوست تیرے کو بہن دے بیٹے بیویاں مگر اس سے تو تنگ رہا ہوئے گا کوئی ساتھی نہیں ہونا نہ قبر چ نہ حشر سے بعد عزت معرفت دنیا تو اینی عزت پائی اینے بلا درجے تک پہنچا عالم ہے تو لوگوں دے استقبال کردے دوجے پروٹوکول ملتا یعنی دنیا چ اینی عزت معرفت دے بعد ہویا کی پھر مٹی چ لٹا دتا تے ساتھی کوئی نہ رہا رحیم بے جرمی تو نہ یہ بھی سوچا بس صرف این گل نہیں بھی لٹا دتا تو تنا رہی لمبے جرمی ویکیا میں تو اپنے جرموں کے اندر گرا ہوا پوری عمر سے گناہ چ گزار دیتی ہے قیدی ہیں ہوں خدا کا کہ این جرم سمیٹ کے دنیا چ آ گیا این عمر گزاری اور قدم قدم سے تو گناہ کھچے ود تو راب وسا دیا اور نال بھی نظر ماری کہ میرا سرانا اسے مٹی ہونا کوئی مینوں سرانا نہیں دینا دنیا کا یہ بیڈ ختم ہو جانا ہے مٹی کی بھی ڈھیری لا کے اتنے سر رکھ تفکر تو فی طول الحساب ورزی و ذل مقامی ہی نہ ہوتا حساب یا تے نال میں سوچیا پھر کنا لمبا حساب ہونا 50,000 سال دا دن دنیا جڑی سوائے نیک بختاں دے سائے چلے
ਸੂਰਜ ਜਿਹੜਾ ਉਹ ਸਿਰ 'ਤੇ ਮੀਲ 'ਤੇ ਜ਼ਮੀਨ ਤਾਂਬੇ ਦੀ ਤਰ੍ਹਾਂ ਅੱਗ ਬਣ ਰਹੀ, ਦਾਣਿਆਂ ਦੀ ਤਰ੍ਹਾਂ ਪੁੱਜਣ ਡਈ ਮਖਲੂਕ। ਤਾਂ ਮੈਂ ਵੇਖਿਆ ਕਿਤਨਾ ਲੰਬਾ ਹਿੱਸਾ ਅਰਜ਼ ਹੀ, ਅਤੇ ਸਾਰੇ ਦਫ਼ਤਰ ਪੇਸ਼ ਹੋ ਜਾਣੇ। ਅੱਲਾ ਨੇ ਕੱਢ ਕੇ ਰਿਕਾਰਡ ਸਾਹਮਣੇ ਰੱਖ ਦੇਣਾ, ਇਕਰਾ ਕਿਤਾਬ ਹੱਥ, ਤੂੰ ਆਪਣਾ ਆਪ ਹੀ ਕੀਤਾ, ਪੜ੍ਹ ਲਾ, ਤੈਨੂੰ ਮੈਂ ਕੀ ਦੱਸਣਾ ਵੀ ਤੂੰ ਕਰਕੇ ਪੜ੍ਹ ਲਾ। ਕਫਾ ਬਿਨਫਸੇ ਕਾ ਲੈਕੇ ਅਮਲ, ਅੱਜ ਦੇ ਦਿਨ ਤੂੰ ਆਪਣਾ ਹਿਸਾਬ ਕਰ ਲਈ, ਆਪ ਹੀ ਕਾਫੀ, ਕਿਹਨੂੰ ਮੈਂ ਸਰਨਾ, ਆਪ ਹੀ ਮਿਜ਼ਾਨ ਲਾ ਵੀ ਤੂੰ ਕੀ ਕੰਧ ਚੜ੍ਹਾ ਕੇ ਦੁਨੀਆ 'ਚ ਆ। ਹੀ ਨਾ ਉਹ ਤਾਂ ਕਿਤਾਬ ਆ, ਜਦੋਂ ਮੇਰੇ ਹੱਥ ਨਾਮਾ ਅਮਾਲ ਮਿਲਣਾ, ਇੰਨਾ ਲੰਬਾ ਹਿਸਾਬ, ਇੰਨੀ ਦੇਰ ਖੜ੍ਹੇ ਰਹਿਣਾ, ਹੈਂ, ਔਰ ਜੁਰਮ ਇੰਨੇ। ਆਖਰੀ ਬਾਤ ਜਿਹੜੀ ਫਿਰ ਹੁਣ ਰਹਿ ਕੀ ਗਿਆ ਪੱਲੇ, ਇਹ ਰਮਦਾਨ ਵੀ ਆ ਰਿਹਾ, ਹਰ ਮੌਕਾ ਤਾਜ਼ਾ ਚੁਣੀ ਮੈਂ, ਵੀ ਹੁਣ ਕੋਈ ਰਸਤਾ ਨਹੀਂ ਨਜ਼ਰ ਆਉਂਦਾ। ਇਹ ਵਿਚਾਰ ਫਿਰ ਅੱਗ ਲੱਗੀ ਹੈ, ਸਾਰੇ ਦਰਵਾਜ਼ੇ ਬੰਦ ਹੈ, ਇੱਕ ਨਜ਼ਰ ਆਉਂਦਾ, ਭੱਜਿਆ ਇਹਨੂੰ ਹੁਣ ਜੇ ਬਚਣਾ ਹੀ। ਉਹਦੇ ਲਈ ਫਰਮਾਉਂਦੇ, ਵਲਾ ਕਿ ਰਜਾਈ ਠੀ ਕਰ ਰੱਬੀ ਵਖਾ ਲਿਖੀ ਬਿਆਨਕ ਤਾਫੂ ਯਾ ਇਲਾਹੀ ਖਤਾਈ ਆ। ਹੁਣ ਇੱਕ ਆਸ ਹੈ ਰੱਬਾ ਮੇਰੇ ਕੋਲ ਕਿ ਤੂੰ ਮੇਰਾ ਪੈਦਾ ਕਰਨ ਵਾਲਾ, ਮਾਂ ਦੇ ਪੇਟ 'ਚੋਂ ਲੈ ਕੇ ਹਰ ਵੇਲੇ ਮੇਰੀ ਤੂੰ ਜ਼ਰੂਰ ਪੂਰੀ ਕਰਦਾ ਰਿਹਾ, ਅਤੇ ਤੇਰੇ 'ਚ ਉਮੀਦ ਆਖਿਆ ਮੇਰੇ ਮਾਲਕ ਤੂੰ ਮੇਰੀਆਂ ਖਤਾਵਾਂ ਮਾਫ਼ ਕਰ ਦੇ, ਮਾਫ਼ੀ ਦਾ ਸਵਾ ਚਾਰਾ ਨਹੀਂ, ਮਿਹਨਤ 'ਚ ਰਹਿ ਕੇ ਪਲ ਗਿਆ। ਹੈਂ, ਇਸ ਤੋਂ ਇਸ ਖਤਾਵਾਂ ਦੀ ਬਖਸ਼ਿਸ਼ ਲਈ ਅੱਲਾ ਨੇ ਆਪਣੇ ਰਸੂਲ ਅਲੈਹਿ ਸਲਾਮ ਦੇ ਜ਼ਰੀਏ ਕਿੱਡੇ ਇਨਾਮ ਫਰਮਾਏ, ਬਹਾਨੇ ਢੂੰਡੇ। ਰਹਿਮਤ ਖੁਦਾ ਦੀ ਜਿਹੜੀ ਬਹਾ ਨਵੀਂ ਜੋ ਬਹਾਨਾ ਵੀ ਹੈ, ਮੁੱਲ ਲਵੇ ਨਾ ਕਿ ਲਿਆਓ ਕੀਮਤ ਜੰਨਤ ਦਿਆਂ, ਕਿਸੇ ਦੇ ਪਹਿਲੇ ਕੁਛ ਮੇਰੀ ਤੁਹਾਡੀ ਕੀਕਰਤੀ ਹੈ। ਜਦੋਂ ਸੈਯਦ ਕਾਇਨਾਤ ਫਖਰੇ ਮੌਜੂਦਾਤ ਅਹਿਮਦ ਮੁਸਤਫਾ ਮੁਹੰਮਦ ਮੁਸਤਫਾ ਸਲ ਸਲਮ ਨੇ ਫਰਮਾਇਆ ਵੀ ਕਿਸੇ ਬੰਦੇ ਨੂੰ ਉਹਦੇ ਅਮਲਾਂ ਨੇ ਜੰਨਤ 'ਚ ਦਾਖਲ ਨਹੀਂ ਕਰਨਾ। ਫਿਰ ਲੋਕਾਂ ਨੇ ਹੈਰਾਨ ਹੋ ਕੇ ਪੁੱਛਿਆ, ਵਲਾ ਅੰਤਾ ਯਾ ਰਸੂਲ, ਅੱਲਾ ਦੇ ਰਸੂਲ ਤੈਨੂੰ ਵੀ ਨਹੀਂ? ਫਰਮਾਇਆ ਹਾਂ ਮੈਨੂੰ ਵੀ ਨਹੀਂ। ਅਮਲ ਇੱਥੇ ਇੰਨੇ ਕਿੱਥੇ ਆ ਵੀ ਜੰਨਤ 'ਚ ਲੈ ਜਾਣ? ਇਲਾ ਹੀ ਤਗਮਾਨ ਅੱਲਾ ਬਿਰਹਮਤ, ਮੈਂ ਸਿਵਾਏ ਦੇ ਮੇਰਾ ਰੱਬ ਆਪਣੀ ਰਹਿਮਤ ਨਾਲ ਉੱਤੇ ਹੱਥ ਰੱਖਦੇ ਚਾਰਾ ਕੋਈ। ਇਹ ਅਸ਼ਾਰ ਜਿਹੜੇ ਤੁਸੀਂ ਸੁਣ ਲੈ ਕਿ ਸੋਚ ਸੋਚੀ ਦੁਨੀਆ ਛੱਡ ਜਾਣੀ, ਸਿਰਾਣਾ ਮਿੱਟੀ ਬਣ ਜਾਣਾ, ਹੈਂ, ਨਾਲ ਹੋਣਾ ਕੋਈ ਨਹੀਂ, ਅਤੇ ਜੁਰਮਾਂ 'ਚ ਬੰਦਾ ਘਿਰਿਆ ਹੋਣਾ, ਅਤੇ ਆਹ ਸਿਰਫ ਇੱਕ ਰਹਿ ਗਈ, ਇਹ ਮਾਲਕ ਦਰਗੁਜ਼ਰ ਅਗਰ ਕਰਦੇ ਤਾਂ ਬੇੜਾ ਪਾਰ ਆ ਗਿਆ। ਤਦ ਅੱਲਾ ਦੇ ਰਸੂਲ ਅਲੈਹਿ ਸਲਾਮ ਕੋਲੋਂ ਜਦੋਂ ਉਮਰ ਮਮੀਨ ਸਜਦਾ ਐਸਾ ਸਰੀਕਾ ਵਾਲੇ ਨੇ ਪੁੱਛਿਆ, ਵੀ ਅੱਲਾ ਦੇ ਰਸੂਲ ਇਹ ਮਹੀਨਾ ਆਉਂਦਾ, ਇਹਦੇ 'ਚ ਕੁਰਾਨ ਨੇ ਦੱਸਿਆ, ਤੁਸੀਂ ਦੱਸਦੇ ਵੀ ਇੱਕ ਰਾਤ ਐਸੀ ਆਉਂਦੀ ਹੈ ਜਿਹਦੇ 'ਚ ਅੱਲਾ ਹਜ਼ਾਰ ਮਹੀਨਾ ਕੋਈ ਸ਼ਖਸ ਇਬਾਦ ਕਰੇ ਨੇ, ਇੰਨੀ ਉਮਰ ਪਾਵੇ ਕੋਈ ਬੰਦਾ, ਅਤੇ ਇਬਾਦਤ 'ਚ ਹੀ ਲੱਗਾ ਰਹੇ, ਅਤੇ ਉਸ ਇੱਕ ਰਾਤ ਦੀ ਇਬਾਦ ਖੁਦਾ ਦੇ ਨਜ਼ਦੀਕ ਹਜ਼ਾਰ ਮਹੀਨੇ ਦੀ ਇਬਾਦ ਨਾ ਬਿਹਤਰ ਹੈ, ਬਰਾਬਰ ਨਹੀਂ ਬਿਹਤਰ ਹੈ, ਅੱਲਾ ਜਾਣੇ ਕਿੰਨੀ ਬਿਹਤਰ, ਹਜ਼ਾਰਾਂ ਗੁਣਾ ਬਿਹਤਰ ਹੈ ਕਿ ਕਰੋੜਾਂ ਗੁਣਾ ਬਿਹਤਰ। ਅਗਰ ਇਹ ਜ਼ਿੰਦਗੀ 'ਚ ਮੈਨੂੰ ਦਿਨ ਮਿਲਣਾ ਹੋਣ, ਹੈਂ, ਲੱਭ ਜਾਣ ਇਹ ਰਮਦਾਨ ਦੇ ਦਿਨ, ਔਰ ਉਸ ਰਾਤ ਦਾ ਵੀ ਹੋਵੇ ਗੁਮਾਨ ਕਿ ਇਹਨਾਂ ਰਾਤਾਂ 'ਚ ਹੀ ਕੋਈ, ਤਾਂ ਮੈਨੂੰ ਕੀ ਪੜ੍ਹਨਾ ਚਾਹੀਦਾ? ਅੱਲਾ ਦੇ ਰਸੂਲ ਨੇ ਆਪਣੀ ਮਹਬੂਬਾ ਨੂੰ ਏਡੀ ਪਿਆਰੀ ਬੀਵੀ ਨੂੰ ਕੁਛ ਨਾ ਦੱਸਿਆ ਸਿਵਾਏ ਦੇ ਅੱਲਾਹੁਮਮਾ ਇਨਕਾ ਅਫੂਵੁਨ ਤੁਹਿੱਬੁਲ ਅਫਵਾ, ਮੇਰੇ ਅੱਲਾ ਤੂੰ ਬਹੁਤ ਮੁਆਫ਼ ਕਰਨ ਵਾਲਾ, ਅਤੇ ਮੁਆਫ਼ ਕਰਨ ਤੂੰ ਖੁਸ਼ ਹੋਣਾ, ਤੇਰਾ ਦਿਲ ਕੁੜਦਾ ਨਹੀਂ ਵੀ ਮੈਂ ਮੁਜਰਮ ਨੂੰ ਮੁਆਫ਼ ਕਰਤਾ, ਜਿਹੜਾ ਮੁਆਫ਼ੀ ਮੰਗੇ ਤੂੰ ਮੁਆਫ਼ ਕਰਕੇ ਖੁਸ਼ ਹੋਣਾ ਕਿ ਮੇਰਾ ਬੰਦਾ ਭਟਕ ਗਿਆ ਸੀ, ਭੁੱਲ ਗਿਆ ਸੀ, ਆ ਗਿਆ ਦਰਵਾਜ਼ੇ, ਫਾਫਾ ਨਹੀਂ, ਇਹ ਰੱਬ ਮੈਨੂੰ ਵੀ ਮੁਆਫ਼ ਕਰ, ਦਰ ਗੁਜ਼ਰ ਕਰੀ। ਇਹ ਅੱਲਾ ਨੇ ਬਹਾਨਾ ਇੱਕ ਟੂੰਡਿਆ, ਕੈਸ ਪੱਜ ਨਾ ਇਹਨਾਂ ਨੂੰ ਬਖਸ਼ਦਾ, ਇਹਨਾਂ ਦੇ ਪੱਲੇ ਹੈ ਕੋਈ ਨਹੀਂ, ਇੱਕ ਮਹੀਨਾ ਦੇ ਦਿਆਂ ਕਿ ਇਸ ਮਹੀਨੇ 'ਚ ਹੀ ਪੈਰੀ ਪੈ ਜਾਣ, ਮਾਫ਼ ਕਰੋ। ਤਾਂ ਅੱਲਾ ਦੇ ਫਜ਼ਲੋ ਕਰਮ ਨਾਲ ਤਿੰਨ ਰਹਿ ਗਿਆ, ਇੱਕ ਜਾਂ ਦੋ ਦਿਨ ਰਹਿ ਗਿਆ, ਤਿੰਨ ਹੋ ਜਾਣਗੇ। ਹੈ ਤੇ ਰੱਬ ਦੀ ਰਹਿਮਤ ਦੀ ਆਸ ਹੀ ਜਦੋਂ ਤੱਕ ਪਹੁੰਚਾ ਦੇ, ਵਰਨਾ ਕੌਣ ਜਾਣਦਾ ਵੀ ਇਹ ਜਾਣਾ ਵੀ ਉੱਥੋਂ ਤੱਕ ਨਹੀਂ, ਇਹਨਾਂ ਦਿਨਾਂ 'ਚ ਹੀ ਮੈਂ ਤੁਸੀਂ ਮੁੱਕ ਜਾਈਏ, ਲੋਕ ਚਾਹ ਰਹੇ ਦੁਨੀਆ, ਕਿੰਨੇ ਲੋਕ ਆ ਜਿਹੜੇ ਸਾਡੇ ਸਾਹਮਣੇ ਰੁਖਸਤ ਹੁੰਦੇ ਜਾ, ਕਮਰ ਬੰਨ੍ਹਦੇ ਹੋਏ ਚੱਲਣੇ, ਕੋਈ ਆ ਸਭ ਯਾਰ ਬੈਠੇ ਹੈ, ਬਹੁਤ ਆਗੇ ਗਏ, ਬਾਕੀ ਜੋ ਹੈ ਤਿਆਰ ਬੈਠੇ। ਇਸ ਤੋਂ ਅਕਲਮੰਦੀ ਇਹ ਹੈ ਵੀ ਜੇ ਹੁਣ ਇਹ ਦਿਨ ਆ ਰਿਹਾ, ਤਜ਼ਵਦ ਮੇਰਾ ਤਕਵਾ ਪੈਨ ਗਲਾ ਤਦਰੀ ਇਹਦਾ ਜਨ ਲੈ ਲੁਣ ਹਲ ਤਈ ਸ਼ੋਹਿਰ ਫਜਰੀ। ਅੱਲਾ ਦਾ ਨੇਕ ਬੰਦਾ ਆਉਂਦਾ ਕਿ ਤਕਵੇ ਦਾ ਜ਼ਿਆਦੇ ਰਾਹ ਤਿਆਰ ਕਰ ਲਾ, ਗਠੜੀ ਬੰਨ ਲਾ ਖੁਦਾ ਤੋਂ ਡਰ ਕੇ ਕੋਈ ਨੇਕੀਆਂ ਦੀ, ਕਿਉਂਕਿ ਤੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਵੀ ਜਿਹੜੀ ਰਾਤ ਆਈ ਤੂੰ ਇਹਦੀ ਫਜਰ ਵੇਖਣੀ ਵੀ ਆ ਕਿ ਨਹੀਂ ਵੇਖਣੀ, ਤੇਰੇ ਕੋਈ ਗਰੰਟੀ ਨਹੀਂ ਵੀ ਰਾਤ ਹੀ ਚੱਲ ਚਲਾਓ ਹੋ ਜਾਏ, ਦਿਨ ਚੜ੍ਹੇ ਹੀ ਕੋਈ ਨਾ। ਵਕਮ ਮਿਨ ਫਤਨ ਅਮਸਾ ਅਸਬਾ ਜ਼ਾਹਿਕਨ, ਕਿੰਨੇ ਨੌਜਵਾਨ ਆ ਤੁਹਾਨੂੰ ਨਜ਼ਰ ਆਉਂਦੇ, ਜਵਾਨੀ ਆ, ਬੜੇ ਬੜੇ ਉਹ ਬਹਾਦਰ ਆ, ਅਤੇ ਤੁਸੀਂ ਉਹਨਾਂ ਨੂੰ ਹੱਸਦਿਆਂ ਵੇਲੇ ਉਹ ਖੁਸ਼ ਹੋ ਕੇ ਹੱਸਣ ਰਿਹਾ, ਬੇਫਿਕਰੇ ਆ, ਖੁਸ਼ੀਆਂ ਮਨਾ ਰਿਹਾ।
تے حال کی ہے وقد نوسجت اقفانہم وہ لا یدری، انہاں حسدیاں نوں خبر کوئی بھی نہیں بے کفن اللہ دی تقدیر تیرا جڑا تیار ہو چکا، اگلا سال نہیں تو ویکھنا، موت دا فیصلہ ہو چکا، مگر وہ اپنی جگہ تے اٹکیلیاں کردے نچدے ٹپدے پتہ کوئی بھی نہیں بے کفن تے سل چکا۔ وکم من سگار یرتدا تبلا عمرہم، کنے ایسے چھوٹے چھوٹے بچے ہیں جنہاں دے بارے بظاہر تے ہی امید ہے اجے بڑی عمر پاؤ گے، وقت دو فن تجسادہم ظلمت القبر، مگر لوکاں ویکھیا بھی کوئی نہیں جوانی چڑھے، وہ تو چھوٹے دا جنازہ ہتھاں دے چکے لے گئے اور قبر دی لہ چ رکھا ہے، اندھیرے چلا گیا پھول۔ وکم من عروسن زینوہا لزوجہا، کنیاں دلہناں میری تہاڈیاں تیاں بیٹیاں اسی تیار کر رہے ہیں، انہوں نے خوبصورت سنوار رہے ہیں کہ خاوند دے بھیجنا، وقد قبضت ارواحہم لیلۃ القدر، حالانکہ لیلۃ القدر چ اللہ نے فیصلہ دیتا فرشتیاں نوں کہ جان قبض کر لو، جڑے خاوند دے نے جانا، اس پاروں فرمایا عقل کر جڑا وقت نصیب ہے تو فائدہ اٹھا، تو کہڑے مان سے بیٹھا بیٹھے بڑا وقت پیا، کوئی وقت نہیں پیا، تو رمضان شریف کا زمانہ اللہ نے بہانہ امید قیمت نہ نہیں یہ ملتی گل بہانہ بہانہ امید ہے بہانے نہ دے رہا کچھ بھی نہیں اینا کہ کام کر دے چھڑ دوں، تو بہت اپنے آپ نو برباد کیتا، تیرے حساب سے میں آ جاؤں تیرے پلے کی ہے۔ اس تو جب قرآن پاک چایا اللہ پاک نے فرمایا، رسول کریم علیہ السلام نے حدیث شریف فرمائی نہ کہ جہاں حساب ہو گیا ماریا گیا، تو اما ایسا رضی نے فرمایا رسول اللہ قرآن چل رہا، واما منوت یا کتاب او بے جمین فساف یحاسب حساب ہی سیر، کہ جہاں سجے ہاتھ بھی امارلاما ہونا حساب سے وہ بھی ہونا، چاہے آسان ہے تھی فرما جہاں حساب ہوا وہ ماریا گیا۔ حضور نے فرمایا شاہ حساب ہے سیر عرض ہے کاغذ آئے لگا تیرا، پوچھنا نہیں شروع کیتا یہ بس جانا بندے نے، جنہوں مناقشہ شروع کرتا نا اے کیوں کیتا انہیں نہیں بچنا، تو دے کول کوئی جواب نہیں ہونا، مارے جانے لوگ جہاں سر پیش ہویا نکل گیا نا، اس تو آپ نے دعا سکھائی حدیث پاک سے آ آپ اتا حیات اس دعا نو پڑھتی نماز دی دعاواں جڑی دعائی انہوں نے بھی سی اللہم حاسبنی حساب ہی اسی، بہت آسان حساب کریں پوچھ دس نہ کر پوچھ دس کس بچنا پہ، اس تو اے اللہ دی رحمت نے بہانے ٹونڈے ساڈے لئی پج بنے بے انہاں کے کم کر دیو قصہ مک جو ہے، اور ساری چیزاں دی روح اے رمضان ہے، نمازاں اسی سارا سال پڑھتے ہیں، حج اور عمرے تے لوگ جانتے ہیں، جو بھی دین نا اگر یہ کوئی قرآن چو پڑھے تو رسول اللہ دی حدیث چو پڑھے انہاں دی جان بھی ذکر ہے، ذکر ہو نہیں تسبیحیں نیریاں کماؤنیاں ہر لمحہ دل تے خیال اور یقین ہونا کہ میرا اللہ مینو ویکھ رہا، میں وہ سامنے جانا وہ محبت وہ نا جپنا یاد کرنا، یہ جان ہے نماز دی بھی، نماز لی اللہ نے کیا موسیٰ علیہ السلام آقم الصلاۃ ذکری، یہ نماز بھی ایک بہانہ تو میں یاد رہاں، اور میں نہ رکوع سجدہ جو کی کرنا، میں غنی ہاں بے نیاز ہاں مگر میں اس دنیا ہی نظر نہیں آؤں گا، جی کام نہ تھوڑے ذمے لاوا اس دنیا کس شہر نے تمہیں یاد کرا تو ایک دن سے بھول جانا، صرف اتنے دے مزے عیش ہے کچھ بھی نہیں، اس تو میں ہر دو چار گھنٹے بعد یہ بندوبست کیتا کہ میرے گھر آؤ پاک صاف ہو کے کھڑے ہو مینو یاد کرو، اے نامراد شیطان اور دنیا کا جڑا نا تما اور لالچ برباد کر دینا، اور اس دور دے اندر سارے تو بڑا ظلم دینا بچے سکول تے کالج تے دینی مدرسے تے ممبر و محراب جو ذرائع بلا کے صرف خدا تو غافل کر، خدا دی یاد پیدا کرنا کوئی بندوبست نہیں، مناظرے یا جھگڑے یا بحث ہیں کافر ہے بے ایمان ہے اے کوئی بندوبست نہیں، بے ممبر بھی یہ دلی ورتو درس بھی یہ دلی دیو پڑھاؤ بھی یہ کہ بچوں کے دماغوں کے اندر جڑا نا جم جائے اللہ موجود انہوں پڑھا نہیں اسی سکتے سارے نال، مگر وہ علامہ اقبال رحمۃ اللہ علیہ فرمایا ہویا کیا ہوں نگاہ الجی ہوئی ہے رنگ بو میں، اے باٹنی والے اور سائنسدان این جی پھس کے رہ گیا بیا رنگ آ تو بو آ تیری سرچ کرو اے کیوں رنگ ادا دے بنتے آ سات رنگ آ فلانے رنگ، یہاں کا سارا جڑا سی نا کم نگاہ الجی ہوئی ہے رنگ و بو میں خیرت کھوئی گئی ہے چار سو میں، یہ سارے فلسفی اور دانشور ستارے چند سورجوں جی ڈب کے رہ گئے، نہ چھوڑا دل فگانے صبح گاہی اماں شاید ملے اللہ ہو میں، آندا خدا دیا بندہ میری منت من اس دور چلا ہوں نہ پلا دی،
نہ چھوڑ اے دل فگانے صبح گائی، تہجد جڑے اٹھ کے رویا کر، شاید تیرے دل نوں کوئی پناہ ملی رہے، ورنہ دور الحاضر کفر دا۔ تو آنڈیاں چل رہی ہیں کہ لڑکیاں ویکھو، ڈانس ویکھو، شراباں پیو، دولت کماؤ، ہاں پھر آدھے اس دور دے بچنا ہی نہ، ایک ہی ہتھیار ہے، نہ چھوڑ ہے دل فگانے صبح گاہی، رات دا جاگنا۔ اور رات دے جاگن دی گل کی کرے، 9-10 بجے تو اٹھتا کوئی نہیں، ادو میں فون کرے ستے رہو، فگانے صبح گاہی کتنے، تہجد دے ویلے رونا، نہ چھوڑ ہے دل فگانے صبح گاہی، اماں شاید ملے اللہ ہو۔ اس بے ایمان زمانے سے پناہ چاہنا اللہ دیا۔ تو قرآن نے کیا موسیٰ علیہ السلام وسلام مینو دے یاد رکھنا، باقاعدگی نہ نماز ادا کر، سمجھ سوچ کے ٹھیک دھیان نال، یہ کی ہے بات، میں کیوں جانا کریمڑی مسجد، مسجد کی ہے اللہ کا دربار، میں وہ کاج بندہ، نماز قائم کر اللہ دی یاد۔ حج ہویا، اللہ تعالیٰ نے حج دے بارے جو ارد گرد گھومو، حضرت اسود نو بوسے دیو، جو اللہ دے رسول علیہ السلام نے ترمذی شریف دیا نچوڑ کی کڈیا، کہ سارے کی بہانے ہیں کہ سوا مردہ دوڑے پھردے جے، مکان دے گرد گھومی جاندے جے، کینکراں مارے، انما جعل الطواف بالبیت والسعی بین الصفا والمروہ ورمی الجمار لإقامۃ ذکر اللہ۔ اللہ دے پاک پیغمبر نے فرمایا کعبے دے گرد گھومنا تے صفا مروہ دے چکر لاونے تے کینکریاں مارنیاں، یہ سارا ایک بہانہ رب نے بنایا اللہ دی یاد دل دے ماؤ، انہاں سارے مرلیاں تو گزر کے اللہ یاد رہے، ذکر ہی چل رہا، پہاڑیاں دے کھڑا تاد اللہ اکبر لا الہ الا اللہ پڑھ رہا، حضرت اسود تے آؤں اللہ اکبر، جو میں نماز شروع کر دی رکوع سجدے نوں، جدوں ایتھے آؤں اللہ اکبر، یعنی اللہ دا ذکر دل چ جماؤن لئی رب نے سبب بنایا۔ تے نال ویکھو بے جنیاں عبادتاں ختم ہوندیاں نال نال بھی ذکر چل رہا، جہاد چ بھی اللہ نے آکھیا جتھے تلواراں چل رہی ہیں سر کٹ رہا، یا ایھا الذین آمنوا اذا لقیتم فئة فاثبتوا واذکروا اللہ لعلکم تفلحون۔ اتھے کہن اللہ یاد آؤں، اتھے توتے اڑے آ تے بم برن رہا دشمن سامنے آ، مگر اے ایمان والے ہو جدوں تہاڈی مٹ بھیڑ ہوئے کسے کافر قوم نہ ٹکر لگے، ایک تے پیر جما کے کھڑے رہو، دوڑنا کوئی نہیں، دوجا واذکر اللہ، اتھے بھی اللہ دی یاد کر، رب نو یاد کرنا، لعلکم تفلحون، تہاڈے بیڑے پار ہونے دے تا، جہاد دینی جہاد ہونا، جے لٹن لئی گئے، کوئی لاؤنڈی کھون گئے، مار دنیا لئی گئے، تے نالے مر جاؤ گے نالے دوزخ جاؤ گے، صرف اللہ دے دین لئی۔ تو ابن قیم لکھ دے کہ پرانیاں کتاباں جڑیاں اللہ نے اتاریاں، انہاں چاہوندا وفی اثر الہی یقول اللہ تعالی ان عبدی کل عبدی الذی یذکرنی وہو ملاقات کرنا، کہ میرا اصل بندہ ہوا جڑا ادھوں مینوں یاد کرے جدوں اپنے دشمن نال کسے طاقتور نہ جٹیا نا، بالکل نیزے چلے ادھوں انہوں میری یاد آوے، فرمایا بندہ میرا ہوا۔ ابن تیمیہ فرماؤ بھائی اسے یاد کرنا، یہ تو جڑا غرق ہو گیا محبت دے اندر وہی کر سکتا، ورنہ اسے کہڑی سجن ڈی بے اللہ نو یاد کریے، مگر مومن دا اسے بھی سب تو بڑا ہے بے اسے بھی اللہ نو یاد کر، ہاں دکھ آئے سکھ بھاگ گئے، سارا ایش مٹا سب چین پیا، تن من دھن سب تجھ پر واروں وار دوں کو رین پیا۔ جہاد کیا بندے مارنا، آپ مرن جانتا ہے قربانی دین جانا، اسی بکریا چھڑی پھیرنے اور سر ہتھیلی پہ لے جانا، دوجا نو بعد مارنا میں مرنا آ، دنیا تو فساد مٹاؤنا، ورنہ میں نہیں بہنا، میں رب دا سپاہی ہاں، برائی مٹھاؤنی ہے میرا ویر سر برائی نہ، تسی ہندو رہو تسی سکھ رہو نہیں جنت لانا نہ جاؤ، وہ سمجھاؤ نہ تعلق رکھتا ہے، مگر یہ فساد اور ظلم جڑا یہ مٹاؤنا، اس تو کہندا ہوئے اپنی زبان چ، تن من دھن سب تجھ پر واروں وار دوں کون این پیا، انہوں اپنے بچے نہیں پیارے لگتے، گھر نہیں چنگا لگتا، جوان بیوی ہے آرام دی زندگی گزار رہا، چھڈ کے پہاڑ ہل ٹکے کھان، بم برس رہا ہے، دنیا ٹونڈ رہی ہے، تو وہ کسے لکیا تھوڑے سامنے نہ کی لے لو، مسلمان ویری ہوئے اور پکڑ پکڑ کے دیندے ہیں گٹنے جڑے، انہوں دے بل چڑھایا جاتا، منہ سے نقاب پائے ٹھوڈے بجتے ہیں، اور ان کے سامنے قرآن مجید جڑے ہے پیشاب والے ٹباں سٹے جاتے ہیں، ننگیاں کر کے انہوں نے تصویریں بننی، ہسدے سپاہی دشمن دے، مگر وہ خوش ہو کے آندا تن من دھن سب تجھ پر واروں وار دوں کون، ایک بھی نہیں ہلیا، کنے سال ہو گئے،
ਪਿੰਜਰਿਆਂ 'ਚ ਬੰਦ ਕੀਤੇ, ਖੜ੍ਹੇ ਨਹੀਂ ਹੋ ਸਕਦੇ, ਸੌਣ ਨਹੀਂ ਦਿੰਦੇ ਕੋਈ ਵੀ ਉਹਨਾਂ ਨੂੰ। ਹੈਂ ਇਸ ਪਾਰੋਂ ਫਰਮਾਇਆ ਅਸਲ ਮੇਰਾ ਬੰਦਾ ਤੋਂ ਜਿਹੜਾ ਉਦੋਂ ਯਾਦ ਕਰੇ ਜਦੋਂ ਤਲਵਾਰਾਂ ਖੜਕਣੀਆਂ। ਸਾਰਾ ਕਿੱਸਾ ਜ਼ਿਕਰ ਦਾ, ਰੋਜ਼ਾ ਮੁੱਕਾ, ਸ਼ਾਮ ਹੋਈ, ਅੱਲਾਹੁ ਅਕਬਰ ਹੋਇਆ, ਬੰਦੇ ਨੇ ਰੋਜ਼ਾ ਇਫਤਾਰ ਕੀਤਾ, ਬਿਸਮਿਲਲਾ ਨਾ ਰੁਕਿਆ ਹੋਇਆ, ਰੱਬ ਦੀ ਯਾਦ ਨੇ ਰੋਕਿਆ, ਵਰਨਾ ਰਹਿਦਾ ਹੋ ਕੇ ਖਾ ਪੀ ਲਵੇ, ਕੌਣ ਉੱਥੇ ਫੜਦਾ ਉਹਨੂੰ? ਨਹੀਂ, ਜ਼ਮੀਨ ਅਸਮਾਨ ਦੀ ਦੌਲਤ ਦੇ ਪਿਆ ਮੋਮਿਨ ਨੂੰ, ਇੱਕ ਸੈਕਿੰਡ ਪਹਿਲਾਂ ਖਵਾ ਲਾਂਦਾ ਤੌਬਾ ਤੌਬਾ, ਮੈਂ ਰੱਬ ਦਾ ਹੁਕਮ ਮੰਨਣਾ ਨਹੀਂ ਖੁਰ। ਅਤੇ ਜਦੋਂ ਇਜਾਜ਼ਤ ਮਿਲ ਗਈ, ਮੌਜ਼ਨ ਖੜਾ, ਅੱਲਾਹੁ ਅਕਬਰ, ਤੇਰਾ ਜਿਹੜਾ ਸਭ ਤੋਂ ਆਲਾ ਔਰ ਬੁਲੰਦ ਆਕਾ ਇਜਾਜ਼ਤ ਦੇ। ਹੁਣ ਹਜ਼ੂਰ ਨੇ ਫਰਮਾਇਆ, ਲੇਟ ਕਰਨ ਵਾਲੇ ਜਿਹੜੇ ਬੁਰੇ, ਆਹ ਜਦੋਂ ਮਿਲਈਆ ਅੱਜ ਅੱਬ ਹੋਇਆ ਅਬਾਦੀ ਰਹੀਆ, ਆਹ ਜਦੋਂ ਫਿੱਤਰ, ਹੁਣ ਮੈਨੂੰ ਆਪਣੇ ਬੰਦਿਆਂ 'ਚੋਂ ਪਿਆਰੇ ਆ ਜਿਹੜੇ ਕਾਲ ਕਰ ਛੇਤੀ ਕਾਲਣ, ਔਰ ਕਹਿਣ ਐ ਅੱਲਾ ਗੱਲ ਸੁਣ, ਗਰ ਤਮਾਂ ਖਾਹਸ ਦੇ ਮਨ ਸੁਲਤਾਨ ਦੀ ਖਾਕ ਬਰ ਫਰਕੇ ਕਨਾਟ ਬਾਦ। ਜਦੋਂ ਬਾਦਸ਼ਾਹ ਆਪ ਆਉਂਦਾ ਹੋਵੇ, ਲਾਲਚ ਕਰ, ਲੁੱਟ ਲਾ ਦਸਤਰਖਾਨ, ਮੈਂ ਵਿਛਾ ਦਿੱਤਾ। ਫਰਮਾਇਆ ਜਿਹੜਾ ਉਹਨੇ ਕਨਾਟ ਕਰਕੇ ਵਿਖਾਉਂਦਾ ਵੀ ਨਹੀਂ, ਮੈਨੂੰ ਕੋਈ ਲੋੜ ਨਹੀਂ ਬਾਦਸ਼ਾਹ ਦੇ ਖਾਣੇ, ਕਹਿੰਦਾ ਲਾਹਨਤ ਇਹੋ ਜਿਹੀ ਕਨਾਟ 'ਤੇ, ਹੁਣ ਬੇੜਾ ਕਨਾਟ ਦਾ ਹੁਣ ਲਾ ਦਿੱਤਾ, ਖਾ ਜਾ ਫਰੂਟ ਔਰ ਸਾਰੇ ਦੇ ਨਾਲ, ਕਹਿ ਅੱਲਾ ਸ਼ੁਕਰ ਹੈ, ਹੈਂ ਤੂੰ ਮੇਰੇ ਵਾਸਤੇ ਕੀ ਕੁਛ ਤਿਆਰ, ਸ਼ੁਕਰ ਗੁਜ਼ਾਰ ਹੋ। ਅਤੇ ਖਤਮ ਹੋਇਆ ਰੋਜ਼ਾ, ਫਿਰ ਪੜ੍ਹਿਆ ਉਹਨੇ ਜ਼ਹਾ ਬਸ ਜ਼ਮਾ ਹੋ ਵਬ ਤੱਲਾ ਤਿਲ ਰੂਕ ਹੋ ਸਾਬ ਤਲਾ ਜਰਨ, ਐ ਖੋਲਣ ਲੱਗਿਆ ਕੋਈ ਨਹੀਂ ਆਉਂਦਾ, ਬਿਲਕੁਲ ਹੁਣ ਆਲਮ ਮੰਨ ਗਿਆ ਤਾਂ ਹਰ ਕਿਤਾਬ 'ਚ ਆ ਗਿਆ, ਹੱਕ ਇਹ ਹੀ ਹੈ ਕਿ ਕਰਕੇ ਕੰਮ, ਖਾ ਪੀ ਕੇ ਵਿਹਲਿਆਂ ਹੋ ਕੇ ਫਿਰ ਕਹੋ ਜ਼ਹਾ ਬਸ ਜ਼ਮਾ, ਪਿਆਸ ਚਲੀ ਗਈ, ਵਬ ਤੱਲਾ ਤਿਲ ਰੂਕ, ਰਗਾਂ ਤਰ ਹੋ ਗਈਆਂ, ਬਸ ਸਾਬ ਤਲਾ ਜਰੋ ਇਨਸ਼ਾ ਅੱਲਾ। ਅਤੇ ਸਿਰਫ ਦੁਨੀਆਂ ਦਾ ਹੀ ਨਹੀਂ, ਵੀ ਢਿੱਡ ਭਰ ਗਿਆ, ਮੈਨੂੰ ਆਪਣੇ ਰੱਬ 'ਤੇ ਪੂਰਾ ਯਕੀਨ ਹੈ ਵੀ ਮੇਰਾ ਇਨਾਮ ਵੀ ਲਿਖਿਆ ਗਿਆ, ਮੇਰਾ ਅਜਰ ਵੀ ਜਿਹੜਾ ਉਹ ਕਾਇਮ ਹੋ ਗਿਆ। ਅਤੇ ਦੁਆਵਾਂ 'ਚ ਇਸ ਦੁਆ ਨੂੰ ਵੀ ਅਗਰ ਪੜ੍ਹ ਲਿਆ ਕੋਈ ਹਰਜ ਨਹੀਂ, ਕੁਛ ਦੁਆਵਾਂ ਅੱਲਾਹ ਦੇ ਰਸੂਲ ਤੋਂ ਆਈਆਂ ਮਗਰ ਬੰਦ ਨਹੀਂ ਕਰਤਾ, ਵੀ ਹੋਰ ਦੁਆਵਾਂ ਨਹੀਂ ਪੜ੍ਹੇ ਇਹਨਾਂ ਨੂੰ ਮਾਸੂਰ ਆਉਂਦੇ, ਕਿ ਨੇਕ ਲੋਕਾਂ ਤੋਂ ਆਈਆਂ ਮਾਸੂਰ, ਕੋਈ ਰੱਬ ਨੇ ਇਹਨਾਂ ਨੂੰ ਬੰਦ ਨਹੀਂ ਕੀਤਾ। ਜਿਹੜੀ ਦੁਆ ਕਰਨਾ 'ਚ, ਇਹ ਵੀ ਬੜੀ ਪਿਆਰੀ ਦੁਆ, ਆਦਮੀ ਰੋਜ਼ੇ ਤੋਂ ਬਾਅਦ ਕਰੇ ਅਤੇ ਸ਼ੁਕਰਾਨਾ ਅਦਾ ਕਰੇ, ਅਲਹਮਦੁਲਿਲਾਹ ਅੱਲਜ਼ੀ ਆਨਨਾ ਫਸੁਮਨਾ ਵਰਾਜ਼ਾ ਕਰਾ ਫਤਰ, ਉਸ ਅੱਲਾਹ ਦਾ ਸ਼ੁਕਰ ਹੈ, ਉਹਦੀ ਤਾਰੀਫ ਹੈ ਜਿਹਨੇ ਮਦਦ ਕੀਤੀ ਅਤੇ ਅਸੀਂ ਰੋਜ਼ਾ ਰੱਖ ਸਕੇ। ਉਹ ਤੌਫੀਕ ਨਾ ਦਿੰਦਾ, ਹਿੰਮਤ ਨਾ ਦਿੰਦਾ, ਕਾਹਦੀ ਰੱਖਣਾ, ਉਹਨੇ ਰਿਜ਼ਕ ਦਿੱਤਾ ਅਤੇ ਅਸਾਂ ਇਫਤਾਰ ਕੀਤਾ। ਅੱਲਾਹ ਉਮਤ ਤਕੱਬਲ ਮਿੰਨਾ, ਸਾਡੇ ਕੋਲੋਂ ਕਬੂਲ ਕਰੀ ਇਹਨੂੰ, ਹੈਂ ਵਾਇਨ ਨਾਲ ਹੈ, ਔਰ ਸਾਰਾ ਰਮਦਾਨ ਵੀ ਸਾਡੀ ਮਦਦ ਕਰਦਾ ਰਹੀ, ਅਸੀਂ ਰੋਜ਼ੇ ਰੱਖੀਏ, ਤਕੱਬਲ ਮਿੰਨਾ ਫੀ ਉਸਰੇ ਮਾਫੀਆ, ਅਤੇ ਔਖੇ ਵੀ ਨਾ ਹੋਈਏ, ਤਕਲੀਫ ਨਾ ਆਵੇ ਰੋਜ਼ਿਆਂ 'ਚ, ਕਬੂਲ ਫਰਮਾ। ਅਲਹਮਦੁਲਿਲਾਹ ਅੱਲਜ਼ੀ ਕਜ਼ਾ ਅੰਨਾ ਯੌਮ ਮਿਨ ਸ਼ਹਰਿ ਰਮਦਾਨ, ਹਰ ਦਿਨ ਮੁੱਕਾ, ਅੱਲਾਹ ਦਾ ਸ਼ੁਕਰ ਹੈ ਜਿਹਦੇ ਨਾਲ ਅੱਜ ਰਮਦਾਨ ਦਾ ਇੱਕ ਹੋਰ ਦਿਨ ਖਤਮ ਆ। ਹੈਂ ਅੱਲਾਹ ਅੱਗੇ ਦੁਆਵਾਂ ਤਾਰੀਫਾਂ, ਹੱਜ ਮੁੱਕਾ, ਅਰਫਾਤ ਤੋਂ ਮੁੜੇ, ਵਾਅਦਾ ਹੋ ਗਿਆ ਕਿ ਮੈਦਾਨ ਅਰਫਾਤ 'ਚ ਅੱਲਾਹ ਬਖਸ਼ਦਾ, ਰਾਤ ਆ ਕੇ ਗੁਜ਼ਾਰੀ ਮੁਜ਼ਦਲਫਾ, ਹੈਂ ਉੱਥੋਂ ਬਖਸ਼ੇ ਬਖਸ਼ਾਏ ਆਏ, ਮਗਰ ਕੁਰਾਨ ਪਾਕ ਨੇ ਆਖਿਆ ਫੈਜ਼ਾ ਕਜ਼ੈ ਤੁਮ ਮਨਾ ਸਕਕੁਮ ਫਜ਼ਕੁਰੁੱਲਾਹ ਕਾ ਜ਼ਿਕਰੇ ਕੁਮ ਆਬਾ ਕੁਮ ਸਦਾ ਜ਼ਿਕਰ, ਇਹ ਜ਼ਿਕਰ ਨਾਲ ਚੱਲ ਰਿਹਾ, ਇਹੋ ਹੀ ਨਮ ਹਰ ਇਬਾਦਤ ਦੇ ਵਿੱਚ ਆ ਰੂਹ, ਇਹੋ ਹੀ ਉਹਦਾ ਖਾਤਮਾ। ਫਰਮਾਇਆ ਜਦੋਂ ਤੁਸੀਂ ਸਾਰੇ ਹੱਜ ਦੇ ਮਨਾਸਿਕ ਪੂਰੇ ਕਰ ਚੁੱਕੋ ਅਤੇ ਮਿਰਾਜ ਠਹਿਰੋ, ਅਤੇ ਜਿਵੇਂ ਅੱਗੇ ਤੁਸੀਂ ਇਕੱਠੇ ਹੁੰਦੇ ਸੀ, ਮੇਲਾ ਲੱਗ ਜਾਣਾ, ਭੰਡ ਔਰ ਸ਼ਾਇਰ ਇਕੱਠੇ ਹੋ ਜਾਣੇ, ਆਪਣੇ ਪਿਓ ਦਾਦੇ ਦੇ ਕਾਰਨਾਮੇ ਬਿਆਨ ਕਰੇ, ਉਹ ਛੱਡੋ, ਦਫਾ ਕਰੋ ਪਿਓ ਦਾਦਿਆਂ ਨੂੰ, ਅੱਲਾਹ ਨੂੰ ਯਾਦ ਕਰੋ, ਬਲਕਿ ਉਸ ਤੋਂ ਵੱਧ ਕੇ ਜ਼ਿਕਰ। ਤੋ ਜ਼ਿਕਰ ਜਿਹੜਾ ਹੈ, ਸਮਝੋ ਜਾਨ ਆ, ਇਹ ਗਿਆ ਤਾਂ ਕੁਛ ਵੀ ਨਹੀਂ, ਅੱਲਾਹ ਨੂੰ ਜਦੋਂ ਭੁੱਲ ਗਿਆ, ਸਭ ਸਫਾਈ ਹੋਈ, ਬਰਾਤ ਕੂਣੂ ਕੱਲਦੀਨਾਂ ਨੂੰ ਸੁੱਲਾ ਫਾਨਸਾ ਮਨ ਫੁਸਮ, ਅੱਲਾਹ ਦਾ ਉਹਨਾਂ ਦੀ ਤਰ੍ਹਾਂ ਨਾ ਹੋ ਜਾਓ ਜਿਹਨਾਂ ਨੂੰ ਰੱਬ ਭੁੱਲ ਗਿਆ, ਮੁੜ ਕੇ ਆਪਣਾ ਵੀ ਪਤਾ ਨਹੀਂ ਰਿਹਾ। ਜਿਹੜਾ ਰੱਬ ਨੂੰ ਭੁੱਲ ਜਾਂਦਾ ਨਾ, ਉਹਨੂੰ ਆਪਣੀ ਖਬਰ ਵੀ ਨਹੀਂ ਰਹਿ ਜਾਂਦੀ, ਵੀ ਮੈਂ ਕਿਉਂ ਆਇਆ ਅਤੇ ਕਿਹਨ ਕਲਿਆ ਅਤੇ ਕਿਧਰ ਨੂੰ ਜਾਣਾ, ਕੁਛ ਨਹੀਂ ਜਾਣਦਾ। ਉਹ ਸਾਰੀ ਦੁਨੀਆ ਦਾ ਬੜਾ ਲਾਮਾ ਦਾਨਸ਼ਵਰੀ ਬਣ ਜਾ, ਆਪਣੀ ਖਬਰ ਹੀ ਕੋਈ ਨਹੀਂ, ਮੈਂ ਆਇਆ ਕਿਉਂ ਆ, ਜਾਣਾ ਕਿੱਧਰ ਆ, ਕਿਸ ਕਰ ਲਿਆ, ਕੰਮ ਕੀ ਹੈ। ਇਸ ਇਲਮ ਤੋਂ ਕੋਰਾ, ਕਿਤਾਬਾਂ ਰੱਟੀਆਂ, ਗਧਾ ਜਿਸ 'ਤੇ ਭਾਰ ਲੱਦਿਆ, PhD ਬਣਿਆ, ਕੁਛ ਵੀ ਨਹੀਂ। ਹੈਂ ਫਲਸਰੀ ਗਸ਼ਤੀ ਉਹ ਆਗਾ ਨੇਸਤੀ, ਅੱਜ ਕੁਜਾਓ ਖੁਦ ਕੁਜਾਓ ਕੀ। ਜਾਮੀ ਰਹਿਮਤੁਲਾਹ ਫਰਮਾ, ਤੂੰ ਫਲਸਰੀ ਬਣ ਗਿਆ, ਇਹ ਪਤਾ ਹੀ ਨਹੀਂ ਲੱਗਾ ਤੈਨੂੰ MA ਕਰਦਿਆਂ ਤੱਕ, ਪਰ ਤੂੰ ਕੌਣ ਆ, ਕਿਹਦੇ ਵੱਲੋਂ ਆਇਆ, ਕਾਹਦੇ ਲਈ ਆਇਆ? ਇਹ ਇਲਮ ਸਿਰਫ ਅੱਲਾਹ ਦਾ ਦੀਨ ਦੱਸਦਾ। ਅਤੇ ਮੈਨੇ ਕਈ ਰਹਿਮਤੁਲਾਹ ਅਲੈਹ ਫਰਮਾਉਂਦੇ, ਫਨਿਸਯਾਨ ਜ਼ਿਕਰ ਅੱਲਾਹ ਮੌਤ ਕੁਰੂਬ ਹੈ, ਜਿਹੜੇ ਅੱਲਾਹ ਨੂੰ ਭੁੱਲ ਜਾਂਦੇ ਉਹਨਾਂ ਦੇ ਦਿਲ ਮੁਰਦਾ, ਕੋਈ ਨਾ ਕਹੋ ਦਿੰਦਾ, ਉਹ ਸੂਟਡ ਬੂਟਡ ਫਿਰਨ ਗੱਡੀਆਂ 'ਚ ਫਿਰ ਮਰੇ ਆ ਦਿਲ, ਔਰ ਉਸ ਮਰੇ ਦਿਲ ਦਾ ਨਤੀਜਾ ਵੀ ਖਲਕੇ ਖੁਦਾ ਮਰ ਰਹੀ ਹੁੰਦੀ ਹੈ, ਉਹ ਪ੍ਰੋਟੋਕੋਲ 'ਚ ਆਉਂਦੇ। ਇਹ ਤੁਸੀਂ ਸੁਣਿਆ ਕੱਲ੍ਹ ਪਰਸੋਂ ਦੀ ਗੱਲ, 5 ਭੈਣਾਂ ਦਾ ਇੱਕ ਭਰਾ, ਹੈਂ
ਬਾਹਰਲੇ ਮੁਲਕ 'ਚੋਂ ਡਾਕਟਰ ਬਣ ਕੇ ਆਇਆ, ਉਤਰਦਿਆਂ ਹੀ ਹਾਦਸਾ ਹੋ ਗਿਆ, ਐਂਬੂਲੈਂਸ ਉਹਨੂੰ ਪਾਇਆ, ਲਾਹੌਰ ਪਹੁੰਚਾਉਣਾ ਸੀ, ਅਫਜ਼ਲ ਸਾਹਿਬ ਦੀ ਖਾਤਰ ਪ੍ਰੋਟੋਕੋਲੀ ਰੋਡ ਬੰਦ ਸੀ, 4-5 ਘੰਟੇ ਐਂਬੂਲੈਂਸ ਤੜਪ ਕੇ ਮਰ ਗਏ, 5 ਭੈਣਾਂ ਵਿਚਾਰੀਆਂ ਜਿਹੜੀਆਂ ਵੇਖਦੀਆਂ ਰਹਿ ਗਈਆਂ, ਅਤੇ ਇੱਕ ਭਰਾ ਸੀ, ਇਹ ਨਾ ਪ੍ਰੋਟੋਕੋਲਾਂ ਲੱਗੇ, ਇਹਨਾਂ ਦੇ ਦਿਲ ਖੁਦਾ ਤੋਂ ਗਾਫਲ ਹੈ, ਇਹਨਾਂ ਨੂੰ ਕੋਈ ਪਤਾ ਨਹੀਂ ਕਿੰਨੀ ਖਲਕ ਖੁਦਾ ਦੀ ਤੁਹਾਡੇ ਪਰੋਂ ਤੰਗ ਹੁੰਦੀ। ਪਰ ਨਿਸਯਾਨ ਉਹ ਜ਼ਿਕਰ ਅੱਲਾਹ ਹੈ ਮੌਤ ਕਲੂਬ ਹੈ, ਇਹ ਰੱਬ ਨੂੰ ਭੁੱਲ ਚੁੱਕੇ ਆ, ਇਸ 'ਤੇ ਕਿਹੜੇ ਕਿਹੜੇ ਅਹੁਦਿਆਂ 'ਤੇ ਬੈਠੇ ਇਹਨਾਂ ਦੇ ਦਿਲ ਮੁਰਦਾ, ਬਜ ਸਾਮ ਕਬਲ ਕਬੂਰ ਕਬੂਰੂ, ਅਤੇ ਕਬਰਾਂ 'ਚ ਜਾਣ ਤੋਂ ਪਹਿਲਾਂ ਨਹੀਂ ਇਹਨਾਂ ਦੇ ਜਿਸਮ ਕਬਰਾਂ ਬਣੇ, ਇਹਨਾਂ ਦੀਆਂ ਰੂਹਾਂ ਮੁਰਦਾ ਔਰ ਇਹ ਢਾਂਚੇ ਲਈ ਫਿਰਦੇ ਆ। ਵਾਰ ਵਾਹ ਵੀ ਬਾਸ਼ਾ ਦਿਨ ਮੈਨੂੰ ਜਸੂਮ ਹੈ, ਅਤੇ ਬਾਜੜਾ ਸਮਝਦੇ ਜੀ ਹੋਈ ਆ, ਹੁਣ ਐਸੇ ਡਿਪਰੈਸ਼ਨ ਹੋਈ ਆ, ਲੋਕਾਂ 'ਚ ਘਬਰਾਹਟ ਬਣਦਾ, ਡਿਪਰੈਸ਼ਨ ਤਾਂ ਹੋਣੀ ਸੀ, ਇਹਨਾਂ ਦੀਆਂ ਰੂਹਾਂ ਇਹਨਾਂ ਦੇ ਜਿਸਮਾਂ ਤੋਂ ਬੇਜ਼ਾਰ ਹੈ, ਉਹ ਬੇਚੈਨ ਹੈ, ਉਹਨਾਂ ਨੂੰ ਖੁਰਾਕ ਨਹੀਂ ਮਿਲਦੀ, ਇਹ ਜਿਸਮਾਂ ਨੂੰ ਪਾਲਦੇ ਆ, ਫਰੂਟ ਖਾ ਰਿਹਾ ਮੋਢਾ, ਉਹ ਰੂਹ ਅੰਦਰ ਵਿਚਾਰੀ ਰੋਣ ਰਹੀ ਹੈ, ਅਤੇ ਮੇਰੀ ਗਜ਼ਾ ਸੀ ਅੱਲਾਹ ਦਾ ਜ਼ਿਕਰ, ਉਹ ਕਿੱਥੇ ਆ, ਨਾ ਛੋੜ ਹੈ ਦਿਲ ਫੁਗਾਨ ਹੈ ਸੁਬਾ ਗਾਹੀ, ਅਮਾਂ ਸ਼ਾਇਦ ਮਿਲੇ ਅੱਲਾਹ, ਅੱਲਾਹ ਹੈ ਨਹੀਂ, ਰੂਹ ਅੱਲਾਹ ਮੰਗਦੀ ਹੈ, ਇਹ ਜਿਸਮ ਨੂੰ ਖਵਾਉਂਦੇ ਪਿਆਉਂਦੇ, ਰੂਹ ਵਿਚਾਰੀ ਬੇਚੈਨ ਹੁੰਦੀ ਹੈ। ਭਲੈ ਸਾਲਮ ਹੱਤਨ ਨਸ਼ੂਰ ਨਸ਼ੂਰੂ, ਅਤੇ ਕਿਆਮ ਦੇ ਦਿਲ ਤੋਂ ਪਹਿਲਾਂ ਇਹਨਾਂ ਉੱਠਣਾ ਕੋਈ ਨਹੀਂ, ਇਹ ਐਡੇ ਗਰਕ ਹੋ ਚੁੱਕੇ ਆ, ਵੀ ਉੱਥੇ ਇਹਨਾਂ ਨੂੰ ਹੋਸ਼ ਆਉਣੀ ਆ, ਇੱਥੇ ਵਿਗੜੇ ਹੀ ਰਹਿਣਾ। ਇਸ ਤੋਂ ਅੱਲਾਹ ਦਾ ਦੀਨ ਜ਼ਿਕਰ ਦੀ ਤਲਕੀਨ ਕਰ, ਕਿ ਕਿਸੇ ਲੰਮਾ ਖੁਦਾ ਨਹੀਂ ਭੁੱਲਣਾ ਚਾਹੀਦਾ, ਉਹਦੀ ਯਾਦ ਲਈ ਬਹਾਨੇ ਟੂੰਡੋ, ਜੋ ਜੋ ਦੀਨ ਨੇ ਕੰਮ ਦੱਸਿਓ ਕਰੋ, ਤਾਂ ਕਿ ਜ਼ਿਹਨ ਦੇ ਅੰਦਰ ਇਹ ਬਾਤ ਜਿਹੜੀ ਨਾ ਜਾਗਜ਼ੀ ਹੋ ਜਾਏ, ਜੜਾਂ ਪਕੜਦਾ, ਪਰ ਤੁਸੀਂ ਭੁਲਾਉਣਾ ਵੀ ਚਾਹੋ ਤਾਂ ਸੁੱਤਿਆਂ ਜਾਗਦਿਆਂ ਵੀ ਇਹੋ ਸਾਹਮਣੇ ਆ ਵੀ ਅੱਲਾਹ ਵੇਖ ਰਿਹਾ, ਔਰ ਉਹਦੇ ਸਾਹਮਣੇ ਜਾਣਾ, ਇਹ ਸਬਕ ਨੂੰ ਭੁਲਾ ਨਾ ਸਕੋ। ਇਹਦੇ ਲਈ ਇੱਕ ਤਾਂ ਅੱਲਾਹ ਨੇ ਬਹੁਤ ਬੜਾ ਜ਼ਿਕਰ ਕੁਰਾਨ ਦੀ ਸ਼ਕਲ ਦਿੱਤਾ, ਇਹ ਚਿਲੇ ਚੁਲੇ ਛੱਡ ਦਿਓ, ਇਹ ਠੱਗਾਂ ਨੇ ਕੱਢੇ ਆ ਵੀ ਲੋਕ ਇੰਨੇ ਹਜ਼ਾਰ ਵਾਰੀ ਆ ਪੜ੍ਹਨ ਤਾਂ ਕਿ ਕੁਰਾਨ ਨਾ ਪੜ੍ਹ ਸਕਣ, ਬਈ ਦੀਨ ਦੀ ਬੁਨਿਆਦ ਤਾਂ ਅੱਲਾਹ ਦੀ ਕਿਤਾਬ ਹੈ, ਪਹਿਲਾਂ ਇਹਨੂੰ ਪੜ੍ਹੋਗੇ ਜ਼ਿਹਨ ਸਾਫ਼ ਹੋਊਗਾ, ਗੁਮਰਾਹੀਆਂ ਦੂਰ ਹੋਣਗੀਆਂ, ਤੁਸੀਂ ਸ਼ਿਰਕ ਬਿਲਤਰ ਨਿਫਾਕ ਤੋਂ ਜਾਨ ਛੁੜਾਓਗੇ, ਜੇ ਸਾਰੇ ਰੋਗ ਤੁਹਾਨੂੰ ਲੱਗੇ ਇਹ ਜ਼ਿਕਰ ਕੀ ਕਰਨਗੇ, ਇਹ ਚਿਲੇ ਔਰ ਜਿਹੜਾ ਹੂ ਆ ਇਹ ਕੁਛ ਬਣਾਉਣਗੇ, ਕੁਰਾਨ ਨੂੰ ਪਹਿਲਾਂ ਪੜ੍ਹੋ। ਔਰ ਸਾਰਿਆਂ ਤੋਂ ਵੱਡਾ ਜ਼ਿਕਰ ਅੱਲਾਹ ਨੇ ਕੁਰਾਨ 'ਚ ਨਹੀਂ ਆਖਿਆ, ਇੰਨਾ ਨਹਨੁ ਨਜ਼ਲਨਾ ਜ਼ਿਕਰਾ ਵਾ ਇੰਨਾ ਲਹੂ ਹਾਫਿਜ਼ੂਨ, ਇਹ ਜ਼ਿਕਰ ਹੈ ਜਿਹੜਾ ਅਸੀਂ ਉਤਾਰਿਆ, ਤਜ਼ਕਿਰ ਬਿਲ ਕੁਰਾਨ ਹੈ ਮੈਂ ਖਾਫ ਵਈਦ, ਐ ਮੇਰੇ ਹਬੀਬ ਜਿਨ੍ਹਾਂ ਦੇ ਦਿਲ 'ਚ ਉਮੀਦ ਰਾਸ ਹੈ, ਜਿਹੜੇ ਯਕੀਨ ਰੱਖਦੇ ਆ ਵੀ ਅੱਲਾਹ ਦੇ ਕੋਲ ਜਾਣਾ, ਉਹਨਾਂ ਨੂੰ ਕੁਰਾਨ ਦੇ ਜ਼ਰੀਏ ਯਾਦ ਦਿਹਾਨੀ ਕਰਿਆ, ਇਹ ਉਹਦੇ ਸਾਹਮਣੇ ਉਹਨਾਂ ਦੇ ਸਾਹਮਣੇ ਦੁਹਰਾਉਂਦਾ ਰਹਿ, ਗਫਲਤ ਦੇ ਪਰਦੇ ਚਾਕ ਹੋ ਜਾਣਗੇ, ਹਨੇਰੇ ਦੂਰ ਹੋ ਜਾਣਗੇ। ਹਜ਼ਰਤ ਅਲੀ ਰਜ਼ੀ ਨੇ ਇਸ ਬਾਰੋਂ ਫਰਮਾਇਆ ਕਿ ਰੋਗੋ ਤਾਲਮੂ ਅਲ ਕੁਰਾਨ, ਕੁਰਾਨ ਸਿੱਖੋ, ਇਸ ਮਹੀਨੇ 'ਚ ਛੱਡ ਦਿਓ ਕਿਤਾਬਾਂ ਔਰ ਸਾਰੀਆਂ, ਕਿਸੇ ਕਿਤਾਬ ਪੜ੍ਹਨ ਦੀ ਲੋੜ ਨਹੀਂ, ਕਮ ਅਜ਼ ਕਮ ਰਮਜ਼ਾਨ 'ਚ ਕੁਰਾਨ ਜਿਹੜਾ ਹੈ ਇਹਦੇ ਨੂੰ ਮਖਸੂਸ ਕਰੋ, ਕਿ ਇਸ ਮਹੀਨੇ 'ਚ ਲੈ ਕੇ ਪਹਿਲੀ ਕਿਸ ਜਿਬਰੀਲ ਅਲੈਹਿਸ ਸਲਾਮ ਆਏ, ਗਾਰ ਹਰਾ ਦੇ ਅੰਦਰ ਅੱਲਾਹ ਦੇ ਰਸੂਲ 'ਤੇ ਉਤਰਿਆ ਨਹੀਂ ਪੂਰਾ, ਜਿਹੜਾ ਆਉਂਦੇ ਨਾ ਉੱਥੇ ਲਾ ਮਹਿਫੂਜ਼ ਤੋਂ ਉਤਰਿਆ, ਅਤੇ ਬੈਤੁਲ ਇਜ਼ਾ ਹੋਈਆਂ ਰਵਾਇਤਾਂ ਨਹੀਂ ਸਾਬਤ, ਉਤਰਨ ਦਾ ਮਤਲਬ ਸ਼ੁਰੂ ਹੋਣਾ, ਆਗਾਜ਼ ਹੋਇਆ ਕੁਰਾਨ ਪਾਕ ਦਾ, ਕਿ ਜਿਵੇਂ ਬਾਰਿਸ਼ ਦਾ ਪਹਿਲਾ ਛਿੱਟਾ ਵਰਦਾ, ਰਹਿਮਤ ਸ਼ੁਰੂ ਹੋਈ, ਇਸ ਤੋਂ ਨਜ਼ੂਲ ਦਾ ਆਗਾਜ਼ ਹੋ ਗਿਆ, ਅੱਲਾਹ ਦੇ ਰਸੂਲ 'ਤੇ ਪਹਿਲੀਆਂ ਆਇਤਾਂ ਲੈ ਕੇ ਜਿਬਰੀਲ ਉਤਰੇ, ਅਤੇ ਅੱਲਾਹ ਤਾਲਾ ਨੇ ਉਸ ਰਾਤ ਦੀ ਸ਼ਾਨ ਬਣਾਈ, ਵੀ ਕੁਰਾਨ ਐਡੀ ਵੱਡੀ ਛੈ ਵੀ ਜਿਸ ਰਾਤ 'ਤੇ ਉਤਰਨਾ ਸ਼ੁਰੂ ਹੋਇਆ ਅੱਲਾਹ ਨੇ ਹਜ਼ਾਰਾਂ ਮਹੀਨਿਆਂ ਤੋਂ ਉਹਨੂੰ ਬਿਹਤਰ ਬਣਾ ਦਿੱਤਾ। ਐਡੀ ਵੱਡੀ ਈਦ, ਇਹ ਬਕਰੀ ਅਤੇ ਦੂਜੀਆਂ ਸਭ ਈਦਾਂ ਛੋਟੀਆਂ, ਇਹ ਈਦ ਤਾਂ ਨਜ਼ੂਲ ਕੁਰਾਨ ਦੀ, ਕੁਰਾਨ ਦੇ ਸਰਾਹ 'ਚ ਉਤਰਿਆ, ਵੇਖੋ ਅੱਲਾਹ ਦਿਆਂ ਕਿੱਡਾ ਦਰਜਾ ਉਹਦਾ, ਕਿ ਹਜ਼ਾਰਾਂ ਮਹੀਨਿਆਂ ਤੋਂ ਬਿਹਤਰ। ਤੋ ਕੁਰਾਨ ਦਾ ਮਹੀਨਾ, ਅੱਲਾਹ ਦੇ ਰਸੂਲ ਅਲੈਹਿ ਸਲਾਮ ਜਿਬਰੀਲ ਅਲੈਹਿ ਸਲਾਮ ਨਾਲ ਸਾਰਾ ਕੁਰਾਨ ਦਰਾਉਂਦੇ ਸੀ, ਉਹ ਆਪ ਨੂੰ ਸੁਣਾਉਂਦਾ ਸੀ, ਹਜ਼ੂਰ ਇਸ ਤੋਂ ਕੋਈ ਤਫਸੀਰ ਲੱਭੋ, ਤਰਜਮਾ ਲੱਭੋ, ਇਹ ਮਹੀਨਾ ਰੱਬ ਦਾ ਨਾਂ ਸਾਰੇ ਛੱਡ ਕੇ ਨਾ ਕੁਰਾਨ 'ਤੇ ਲੱਗ ਜਾਓ, ਕੁਰਾਨ ਪੜ੍ਹਨਾ ਦੇ ਅਤੇ ਨਿਸ਼ਾਨ ਕਰੋ, ਇਹ ਸ਼ਾਇਦ ਦੀ ਸਮਝ ਨਹੀਂ ਆਈ, ਇਹਦਾ ਨਹੀਂ ਮਫਹੂਮ ਵਾਜ਼ਿਹ ਆ, ਪੁੱਛੋ ਤਅੱਲਮੁਲ ਕੁਰਾਨ ਫਇਨਹੁ ਅਹਸਨੁਲ ਹਦੀਸ, ਹਜ਼ਰਤ ਅਲੀ ਰਜ਼ੀ ਨੇ ਆਖਿਆ ਕੁਰਾਨ ਸਿੱਖੋ, ਇਹਨੂੰ ਰੱਬ ਨੇ ਅਹਸਨੁਲ ਹਦੀਸ ਕਿਹਾ, ਦੁਨੀਆ ਜਹਾਨ ਜਿੰਨੀਆਂ ਗੱਲਾਂ ਅਤੇ ਬਾਤਾਂ ਨਾ ਸਭ ਤੋਂ ਆਲਾ ਬਾਤ ਹੈ, ਇਹਦੇ ਨਾਲ ਵੀ ਕੋਈ ਹਦੀਸ ਨਹੀਂ, ਕੋਈ ਬਾਤ ਨਹੀਂ, ਸਭ ਲਿਟਰੇਚਰ ਬੇਕਾਰ ਹੈ, ਕੁਰਾਨ ਸਭ ਤੋਂ ਆਲਾ, ਵਤਫੱਕਹੂ ਫੀਹੇ ਫਇਨਹੁ ਰਬੀਉਲ ਕਲੀਮ, ਇਹ ਅਲੀ ਕਹਿ ਸਕਦਾ ਸੀ, ਦਾਤ ਉਹ ਦਰਵਾਜ਼ਾ ਹੈ ਬਾਬੇ ਉਲੂਮ, ਕਿਹਾ ਉਹ ਕੁਰਾਨ ਜਿਹੜਾ ਹੈ ਨਾਲ ਇਹਦੀ ਸਮਝ ਹਾਸਲ ਕਰ, ਸਿੱਖਣਾ ਹੀ ਨਹੀਂ ਦਾ, ਕੁਰਾਨ ਦਾ ਫਹਿਮ ਹਾਸਲ ਕਰ, ਫਾਇਨਹੁ ਰਬੀਉਲ ਕੁਲੂਬ, ਜਿਵੇਂ ਬਾਰਿਸ਼ ਹੋ ਜਾਂਦੀ ਹੈ ਮੌਸਮੇ ਬਹਾਰ 'ਚ ਫੁੱਲ ਫੁਲਵਾੜੀਆਂ ਨਿਕਲ ਆਉਂਦੇ, ਇਹ ਦਿਲਾਂ ਦੀ ਬਹਾਰ ਆ, ਜਿਹੜਾ ਕੁਰਾਨ ਸਮਝਦਾ ਗੁਲਜ਼ਾਰ ਖਿੜ ਜਾਂਦੇ ਦਿਲਾਂ ਦੇ ਅੰਦਰ, ਰੌਸ਼ਨੀਆਂ ਔਰ ਨੂਰ, ਵਸਤਸ਼ੂ ਬਹੀ, ਇਹਦੇ ਜ਼ਰੀਏ ਸ਼ਿਫਾ ਢੂੰਡੋ, ਜਿਹੜੀਆਂ ਤੁਹਾਡੇ 'ਚ ਬਿਮਾਰੀਆਂ ਕੁਰਾਨ ਨਾਲ ਉਹਦਾ ਇਲਾਜ ਕਰੋ, ਫਾਇਨਹੁ ਸ਼ਿਫਾ ਉਲ ਮਾਫ ਸਦੂਰ,
ਕੁਰਾਨ ਨੇ ਕਿਹਾ ਦਿਲਾਂ 'ਚ ਜਿੰਨੇ ਰੋਗ ਨਾ, ਮੁਨਾਫਕਤ ਅਤੇ ਹਿਰਸ ਅਤੇ ਬੁਖਲ ਅਤੇ ਹਸਰ ਅਤੇ ਵੈਰ, ਇਹ ਸਾਰਿਆਂ ਦਾ ਇਲਾਜ ਕੁਰਾਨ। ਕੁਰਾਨ ਸਮਝ 'ਚ ਆ ਗਿਆ, ਰੌਲੇ ਜਣੇ ਮੁੱਕ। ਔਰ ਆਖਿਰ 'ਤੇ ਫਰਮਾਇਆ ਵਾਹਸਿਨੂੰ ਤਿਲਾਵਤ ਵੂ, ਜਦੋਂ ਇਹਨੂੰ ਪੜ੍ਹੋ ਤਾਂ ਇਹਨੂੰ ਪੜ੍ਹੋ ਵੀ ਖੂਬ ਸੰਵਾਰ ਕੇ, ਕਿਉਂਕਿ ਫੈਨਹੂ ਅਹਸਨ ਉਲ ਕਸਸ। ਕੁਰਾਨ ਨੇ ਆਖਿਆ ਦੁਨੀਆ ਜਿੰਨੇ ਮਰਜ਼ੀ ਤੁਸੀਂ ਹੋਰ ਕਿਤਾਬਾਂ ਨੂੰ ਕਸਸ ਪੜ੍ਹੋ, ਸਭ ਤੋਂ ਅਫਸਲ ਰਾਲਾ ਹੈ ਤੋ ਕੁਰਾਨ ਮਜੀਦ ਅਲ ਹੋ ਜਾਓ। ਇਹ ਵੱਡਾ ਜ਼ਿਕਰ ਆ, ਪਹਿਲਾਂ ਤਾਂ ਇਹਦੇ ਨਾਲ ਆਪਣੇ ਰੋਗ ਮਿਟਾਈਏ ਨਾ, ਨਮਾਜ਼ਾਂ ਰੋਜ਼ੇ ਨਾਲ ਬਾਅਦ 'ਚ ਆਵਾਂਗੇ। ਜੇ ਅੰਦਰ ਕੁਫਰ ਵੜਿਆ ਰਿਹਾ, ਸ਼ਿਰਕ ਭਰਿਆ ਰਿਹਾ, ਮੁਨਾਫਕਤ ਵੜੀ, ਕੀ ਫਾਇਦਾ ਹੋਊ? ਜਿਹਨੂੰ ਕੈਂਸਰ ਹੋਇਆ ਹੈ, ਹੈਪਾਟਾਈਟਸ ਹੋਈ ਆ, ਉਹ ਗੁਜ਼ਾਵਾਂ ਖਾਂਦਾ ਰਿਹਾ, ਗੁਜ਼ਾਵਾਂ ਨੇ ਕੀ ਕੰਮ ਕਰਿਆ? ਪਹਿਲਾਂ ਇਲਾਜ ਕਰਾ, ਸ਼ਿਫਾ। ਕੁਰਾਨ ਇਸ ਮਹੀਨੇ 'ਚ ਲਾਜ਼ਮ ਜਾਣੋ ਕਿ ਕੋਈ ਬਿਹਤਰੀਨ ਤਰਜਮਾ ਤਫਸੀਰ ਲੈ ਲਓ। ਕਿਤਾਬਾਂ ਹੋਰ ਜਿਹੜੀਆਂ ਰੱਖ ਲਈਏ, ਬਾਅਦ 11 ਮਹੀਨੇ ਆ ਗਏ ਪੜ੍ਹਾਂਗੇ ਕੁਰਾਨ ਸ਼ਰੀਫ। ਬਸ ਇਹਦੇ ਦਰਸ ਦਿਓ, ਇਹਦਾ ਮੁਤਾਲਾ ਕਰੋ, ਔਰ ਇਹਦੇ ਬਾਰੇ ਨਿਸ਼ਾਨ ਕਰੋ। ਇਹ ਜ਼ਿੰਮਾ ਲੈ ਕੇ ਆ ਜਾਓ ਅੱਜ, ਕਿ ਅੱਜ ਹੀ ਕੋਈ ਤਫਸੀਰ ਹਾਸਲ ਕਰ ਲੈਣੀ ਹੈ ਅਤੇ ਪੜ੍ਹਨਾ ਸ਼ੁਰੂ ਕਰ ਦੇਣਾ। ਕੁਰਾਨ ਪੜ੍ਹਿਆ ਫਿਰ ਪਤਾ ਲੱਗਣਾ ਕਿ ਅੱਲਾਹ ਤਾਲਾ ਇਹਦੇ ਖੁਦ ਜਲਵਾ ਕਰ। ਇਹ ਜਿਹੜਾ ਆਉਂਦੇ ਨਾ, ਅੱਲਾਹ ਨਹੀਂ ਨਜ਼ਰ ਆਉਂਦਾ, ਇਮਾਮ ਦਾ ਸਾਦਿਕ ਫਰਮਾਉਂਦੇ ਵੱਲਾ ਲਕਤ ਜਲਾਲ ਖਲਕੇ ਫੀ ਕਲਾਮ ਹੈ, ਅੱਲਾਹ ਆਪਣੇ ਕਲਾਮ ਦੇ ਪਰਦੇ 'ਚ ਨਜ਼ਰ ਆਉਂਦਾ ਹੈ। ਇਹਨੂੰ ਪੜ੍ਹਿਆ ਪਤਾ ਲੱਗਦਾ ਵੀ ਇਹ ਬੰਦੇ ਬਣਾ ਸਕਦੇ, ਫਰਿਸ਼ਤਿਆਂ ਦੀ ਮਜਾਲ ਨਹੀਂ, ਨਬੀ ਇਹੋ ਜਿਹਾ ਕਰਫ ਨਹੀਂ ਬਣਾ ਸਕਦਾ। ਔਰ ਅਰਬੀ ਪੜ੍ਹਨ ਵਾਲਾ ਬੰਦਾ ਅੱਜ ਵੀ ਹਦੀਸ ਨੂੰ ਪੜ੍ਹ ਲਵੇ ਅਤੇ ਕੁਰਾਨ ਨੂੰ ਪੜ੍ਹੇ, ਕਹੂਗਾ ਯਾਰ ਇੱਕ ਬੰਦੇ ਦੇ ਮੂੰਹ ਇਹ ਗੱਲ ਹੀ ਨਿਕਲੀ। ਕੁਰਾਨ ਦਾ ਅੰਦਾਜ਼ ਹੀ ਹੋ ਰਿਹਾ, ਜਲਾਲ ਔਰ ਰੋਹ ਬਹਿਰੇ ਦੇ ਫਿਕਰੇ ਹੀ ਹੋ ਰਿਹਾ, ਹਦੀਸੇ ਪਾਕ ਹੋ ਰਿਹਾ। ਹਾਲਾਂਕਿ ਉਹ ਦੋਵੇਂ ਅੱਲਾਹ ਦੇ ਨਬੀ ਦੀ ਜ਼ੁਬਾਨ 'ਚੋਂ ਨਿਕਲੇ, ਇਹ ਅੱਲਾਹ ਦਾ ਕਲਾਮ ਉੱਤੋਂ ਆ ਰਿਹਾ। ਇਹਦੇ 'ਚ ਰੋਹ ਬਿਆਰ ਦਬਦਬਾ, ਇਹ ਬਿਜਲੀਆਂ ਕਰਕੜੀਆਂ, ਅਸਮਾਨ ਔਰ ਜ਼ਮੀਨ ਕੰਬਦੇ, ਪਹਾੜ ਲੜਦੇ ਦੇਣਾ, ਸਮਝੇ ਤਾਂ ਸਹੀ ਕੋਈ? ਇਸ ਤੋਂ ਕੁਰਾਨ ਫਰਮਾਇਆ ਇਹਨੂੰ ਸਿੱਖ, ਕੁਰਾਨ ਦੇ ਜ਼ਰੀਏ ਸਾਰੇ ਰੋਗ ਦੂਰ ਹੋਣੇ। ਦੂਸਰੀ ਸ਼ਾਇਦ ਜਿਹੜੀ ਅੱਲਾਹ ਦੇ ਦੀਨ ਨੇ ਦੱਸੀ, ਜ਼ਿਕਰ ਲਈ ਨਮਾਜ਼। ਇਹ ਜ਼ਿਕਰ ਅਜ਼ਕਾਰ ਜੋ ਮਹਿਕਮਾ ਬਣਦਾ ਫਜ਼ਾਈਆਂ ਨੇ, ਸਲਾਮ ਬਣ ਗਿਆ ਫਲਾਣੇ, ਆਓ ਜੀ ਮੁਰਾਕਬੇ ਕਰੀਏ, ਉਹ ਮੁਰਾਕਬਿਆਂ ਨੂੰ ਗੋਲੀ ਮਾਰੋ। ਪਹਿਲਾਂ ਨਮਾਜ਼ ਬਾਕਾਇਦਗੀ ਨਾਲ ਅਦਾ ਕਰੋ, ਆ ਕੇ ਮਿਸਰਾਤ ਨਾਲ ਜ਼ਿਕਰੀ, ਜੇ ਅੱਲਾਹ ਨੂੰ ਯਾਦ ਰੱਖਣਾ ਨਮਾਜ਼ ਪੜ੍ਹ। ਉਹ ਵੀ ਲੋਕ ਕਹਿੰਦੇ ਪੜ੍ਹ ਨਹੀਂ ਆਇਆ ਕਿਤੇ, ਬਿਲਕੁਲ ਠੀਕ ਆਉਂਦੇ, ਮਗਰ ਕਮਬਖਤੋ ਕਾਇਮ ਨੂੰ ਸਮਝਿਆ ਤੁਸੀਂ? ਤੁਸੀਂ ਆਪਣੇ ਪਿਓ ਕੋਲੋਂ ਹੀ ਗੱਲ ਬਣਾ ਲਈ ਜੀ ਪੜ੍ਹੋ ਪੜ੍ਹਾਓ ਕੁਛ ਨਾ, ਅਤੇ ਕਾਇਮ ਹੋ ਗਈ? ਕਾਇਮ ਨਹੀਂ। ਅਰਬੀ ਜ਼ਬਾਨ 'ਚ ਅੱਲਾਹ ਨੇ ਇਕਾਮਤ ਦਾ ਤਦੇ ਲਫ਼ਜ਼ ਬੋਲਿਆ, ਅਰਬੀ ਉਹਨੂੰ ਜਾਣਦਾ ਅੱਲਾਹ ਕਿ ਕਿਹੜਾ ਲਫ਼ਜ਼ ਬੋਲਣਾ ਨਹੀਂ। ਇਕਾਮਤ ਕੀ ਹੈ? ਕਿਸੇ ਸ਼ੈ ਨੂੰ ਇਸ ਤਰ੍ਹਾਂ ਅਦਾ ਕਰਨਾ ਜਿਵੇਂ ਉਹਦੇ ਅਦਾ ਕਰਨ ਦਾ ਹੱਕ ਹੈ, ਵਿੰਗਾ ਟੇਡਾ ਨਹੀਂ ਉਸ ਕੰਮ ਨੂੰ ਕਰਨਾ, ਸਵਾਰ ਕੇ ਕਰਨਾ। ਔਰ ਹਰ ਬੰਦਾ ਮੰਨੇ ਵੀ ਇਹਦੇ 'ਚ ਖਰਲ ਕੋਈ ਨਹੀਂ, ਉਹਨੂੰ ਇਕਾਮਤ ਆਖੀਦਾ। ਅੱਲਾਹ ਨੇ ਕੁਰਾਨ 'ਚ ਆਖਿਆ ਅਕੀਮੁਲ ਵਜ਼ਨ, ਵਜ਼ਨ ਕੋ ਕਾਇਮ ਕਰੋ। ਜਦੋਂ ਤੁਸੀਂ ਤੌਲ ਦੇਜੇ, ਤੌਲ ਨੂੰ ਕਾਇਮ ਕਰੋ, ਕੀ ਮਾਨਾ ਉਹਦਾ? ਬੈਠਿਆਂ ਹੀ ਖਿਆਲ ਤੌਰ ਕਾਇਮ ਹੋ ਗਿਆ ਨਹੀਂ, ਤਕੜੀ ਸਹੀ ਬਣਾਓ, ਵੱਟੇ ਸਹੀ ਬਣਾਓ, ਠੂੰਗਾ ਨਾ ਮਾਰੋ, ਪੂਰੀ ਤਰ੍ਹਾਂ ਤੋਲੋ ਜਿਵੇਂ ਤੋਲਣ ਦਾ ਹੱਕ ਹੈ, ਉਹਨੂੰ ਕਵਾਂਗੇ ਵਜ਼ਨ ਕਾਇਮ ਕਰ। ਜਿੱਥੇ ਅੱਲਾਹ ਪਾਕ ਫਰਮਾਉਂਦਾ ਕੂਨੂ ਕਵਾਮੀਨ ਬਿਲਕਿਸਤ, ਇਨਸਾਫ ਕੋ ਕਾਇਮ ਕਰਨ ਵਾਲੇ ਬਣੋ। ਇੱਕ ਇਨਸਾਫ ਇਹ ਵੀ ਹੈ ਨਾ, ਅਤੇ ਪੁਲਿਸ ਹੀ ਬੇਈਮਾਨ ਅਤੇ ਜੱਜ ਹੀ ਬੇਈਮਾਨ, ਨਾ ਕੋਈ ਸਹੀ ਫੈਸਲੇ। ਇਹ ਕਾਹਦਾ ਕਾਇਮ ਕਰਨਾ? ਕਾਇਮ ਕਰਨ ਨਾ ਰਿਸ਼ਵਤ ਲਓ, ਨਾ ਕਿਸੇ ਦੀ ਸਿਫਾਰਿਸ਼ ਮੰਨੋ, ਨਾ ਦਬਾਅ ਚਾਹੋ, ਹੱਕ ਫੈਸਲੇ ਕਰੋ। ਜਿਹਨੂੰ ਹਰ ਕੋਈ ਕਵੇ ਬੇਇਨਸਾਫ ਕਰਨ ਦਾ ਹੱਕ ਅਦਾ ਕਰ, ਹੱਕ ਅਦਾ ਕਰਨ ਤੋਫੀਅਤ ਸ਼ੈ ਹੱਕਾ, ਕਿਸੇ ਕੰਮ ਨੂੰ ਉਸ ਤਰ੍ਹਾਂ ਕੀਤਾ ਜਾਏ ਜਿਵੇਂ ਉਹਦਾ ਹੱਕ ਅਦਾ ਹੋ ਜਾਏ। ਜ਼ਿਮੀਂਦਾਰਾ ਕਰਨਾ ਟੇੜੇ ਸਿਆੜ ਆਉਣ, ਗੁੱਠਾਂ ਗੁੱਡੀਆਂ ਨਾ ਆਉਣ, ਬੰਨੇ ਉੱਦਾਂ ਹੀ ਆਉਣ ਘਾਹ। ਹਰ ਜ਼ਿਮੀਂਦਾਰਾਂ ਦਾ ਯਾਰੇ ਹਲਵਾਇਆ, ਐਵੇਂ ਇਹਨੇ ਗਲੋਂ ਲਾਇਆ ਹੈ, ਅਤੇ ਜੇ ਬੰਨੇ ਛਾਂਗੇ ਆਉਣ, ਗੁੱਠਾਂ ਗੁੱਡੀਆਂ ਆਉਣ, ਸਿਆੜ ਸਿੱਧੇ ਆਉਣ, ਵੇਖਣ ਵਾਲਾਂ ਦਾ ਯਾਰੇ ਨੇ ਹਲਵਾਇਆ ਜਿਵੇਂ ਹਲਵਾਉਣ ਦਾ ਹੱਕ। ਇਹਨੂੰ ਅਰਬੀ 'ਚ ਇਕਾਮਤ ਆ ਦੇ, ਕਿਸੇ ਕੰਮ ਉੱਦਾਂ ਕਰੋ ਕਿ ਹੱਕ ਅਦਾ ਹੋ ਜਾਏ। ਨਮਾਜ਼ ਦਾ ਹੱਕ ਹੀ ਅਦਾ ਕਿਸ ਤਰ੍ਹਾਂ ਹੁੰਦਾ? ਬਾ ਜਮਾਤ ਹੋਵੇ, ਬਿਲਾ ਉਜ਼ਰ ਕਲਿਆ ਨਾ ਪੜੀ ਜਾਏ, ਵਕਤ 'ਤੇ ਪੜੀ ਜਾਏ। ਔਰ ਵਕਤ ਲਈ ਇੱਦਾਂ ਬੇਚੈਨ ਹੋਏ ਨਹੀਂ, ਜ਼ੋਰ ਦਾ ਵਕਤ ਹੋਇਆ, ਘੰਟੇ ਦੋ ਘੰਟੇ ਹੋ ਗਿਆ, ਤੁਸੀਂ ਅਜੇ ਆਉਂਦੇ ਪੜ੍ਹ ਲਾਂਗੇ? ਇਹ ਕਾਇਮ ਕਰਨਾ ਇਸਤਿਖਫਾਫ ਹੈ, ਉਹਦੀ ਬੇਕਦਰੀ ਹੈ। ਤੁਸੀਂ ਆਉਂਦੇ ਐਵੇਂ ਕਿ ਨਿਕੰਮਾ ਦਾ ਕੰਮ ਹੋ ਜੂਗਾ। ਉਹ ਸਹਾਬੀ ਰਸੂਲ ਦੀ ਤਰ੍ਹਾਂ ਹੋ ਜਾਓ ਜਿਹੜਾ ਸਾਬਾ ਜਿਬਨੇ ਹਜ਼ਰਤ ਰਹਿਮਤੁਲਾਹ ਅਲੈਹ ਫਰਮਾਇਆ, ਫਰਮਾਉਂਦੇ ਜਿਉਂ ਇਸਲਾਮ ਕਬੂਲ ਕੀਤਾ, ਮੇਰੇ 'ਤੇ ਕਿਸੇ ਨਮਾਜ਼ ਦਾ ਵਕਤ ਐਸਾ ਨਹੀਂ ਆਇਆ ਕਿ ਮੈਂ ਵਜ਼ੂ ਕਰਕੇ ਪਹਿਲਾਂ ਤਿਆਰ ਨਾ ਹੋਵਾਂ। ਪਹਿਲਾਂ ਤਿਆਰ ਹੋਣਾ, ਔਰ ਜ਼ੋਰ ਦਾ ਵਕਤ ਆਉਂਦਾ ਮੈਂ ਚਾਰ ਉਸੇ ਵੇਲੇ ਰਕਤਾਂ ਪੜ੍ਹ ਲੈਂਦਾ, ਸੁਨਤਾਂ ਅਦਾ ਕਰ ਦੇਣਾ, ਜਮਾਤ ਚਲੋ ਇੰਤਜ਼ਾਮ ਹੈ, ਜਦੋਂ ਹੋਊਗੀ ਹੋਊਗੀ। ਐਸੀ ਕਾਇਮ ਕਰਨਾ, ਬਿਲ ਬੇਤਾਬ ਤੜਫਦੇ ਕਿ ਪਿਆਸੇ ਆ, ਠੰਡਾ ਪਾਣੀ ਪੀਣਾ, ਅੱਲਾਹ ਦੀ ਯਾਦ ਦੀ ਤਰਫ ਇਸ ਤਰ੍ਹਾਂ ਤਵੱਜੋ, ਇਹੋ ਜਿਹੀ ਨਮਾਜ਼। ਤਾਂ ਅੱਲਾਹ ਫਰਮਾਉਂਦਾ ਕੁਰਾਨ ਪੜ੍ਹ, ਇਹ ਮੇਰੀ ਯਾਦ ਹੈ, ਨਮਾਜ਼ ਨੂੰ ਕਾਇਮ ਕਰ, ਇਹ ਮੇਰੀ ਸਭ ਤੋਂ ਬੜੀ ਯਾਦ ਹੈ। ਔਰ ਇਹਦੇ ਨਾਲ ਨਾਲ ਫਿਰ ਜਿਹੜੇ ਜ਼ਿਕਰ ਅਜ਼ਕਾਰ ਦੱਸੇ, ਉਹ ਵੀ ਬਹੁਤ ਹੈ। ਕੋਈ ਐਸਾ ਮੌਕਾ ਨਹੀਂ ਜਿੱਥੇ ਅੱਲਾਹ ਦੇ ਰਸੂਲ ਨੇ ਕੁਛ ਨਾ ਕੁਛ ਜ਼ਿਕਰ ਨਹੀਂ ਕੀਤਾ, ਸਾਨੂੰ ਨਹੀਂ ਸਿਖਾਇਆ। ਅੱਜ ਪਤਾ ਨਹੀਂ ਮਦਨੀ ਸਾਹਿਬ ਆਏ ਕਿ ਨਹੀਂ, ਅਤੇ ਉਹਨਾਂ ਦੇ ਵਾਲਦ ਦੇ ਮਰਹੂਮ ਨੇ ਚਲੋ ਤਰਜਮਾ ਕਰਤਾ, ਬਹੁਤ ਅੱਛਾ। ਇਮਾਮ ਇਬਨ ਕਈਮ ਰਹਿਮਤੁਲ੍ਲਾਹ ਦੀ ਕਿਤਾਬ ਸੀ ਅਲ ਬਾਬਿਲ ਸਈ, ਜ਼ੋਰਦਾਰ ਬਾਰਿਸ਼,
ਜ਼ਿਕਰ 'ਤੇ ਕਿ ਜ਼ਿਕਰ ਆਉਂਦੇ ਕਿਹਨੂੰ ਅਰਬੀ 'ਚ, ਉਹਦੀਆਂ ਕਿਸਮਾਂ ਕਿੰਨੀਆਂ, ਉਹਦੇ ਸਵਾਬ ਕਿੰਨੇ ਆ, ਔਰ ਹਜ਼ੂਰ ਨੇ ਕਿਹੜੇ ਕਿਹੜੇ ਜ਼ਿਕਰ ਸਿਖਾਏ, ਬਾਕਾਇਦਾ ਹਰ ਸ਼ਾਇਦ ਦੱਸਿਆ। ਅਤੇ ਇਸ ਦੌਰ 'ਚ ਅਲਾਮਾ ਇਬਨ ਅਲਾਮਾ ਨਾਸਰੁਦੀਨ ਅਲਬਾਨੀ ਰਹਿਮਤ ਉਹਨਾਂ ਨੇ ਉਹਦੀ ਛਾਂਟੀ ਕਰਤੀ ਕਿ ਸਹੀ ਜਿਹੜੇ ਸਹੀ ਉਲ ਕਲੇ ਮੈਂ ਤਈ ਬਲਾ ਕਰਤੇ ਕਿਆ ਹਦੀਸਾਂ ਮੌਤ ਪਰ ਪੱਕੀਆਂ। ਉਹਦਾ ਉਰਦੂ ਤਰਜਮਾ ਹੋ ਗਿਆ ਅਜ਼ਕਾਰ ਏ ਮਸਨੂਨਾ, ਇਹ ਹਾਜੀਆਬਾਦ ਤੋਂ ਮਿਲ ਜਾਂਦਾ ਰਹਿਮਤਾਬਾਦ ਤੋਂ। ਇਹਨੂੰ ਵੀ ਹਾਸਲ ਕਰੋ, ਕੁਰਾਨ ਦੇ ਨਾਲ ਰੱਖੋ, ਸਵੇਰੇ ਹੀ ਤਿਲਾਵਤ ਕੀਤਾ ਅਤੇ ਜਿਹੜੇ ਜਿਹੜੇ ਜ਼ਿਕਰ ਜਿਸ ਮਰਲੇ ਦੇ, ਔਰ ਜਿਹੜਾ ਹੱਜ ਉਮਰੇ 'ਤੇ ਜਾ ਰਿਹਾ ਉਹ ਵੀ ਇਹਨੂੰ ਆਪਣੇ ਕਾਬੂ 'ਚ ਲੈਵੇ ਕਿ ਅਜ਼ਕਾਰ ਏ ਮਸਨੂਨਾ, ਜੋ ਜੋ ਅੱਲਾਹ ਦੇ ਰਸੂਲ ਨੇ ਜ਼ਿਕਰ ਦੱਸਿਆ ਇਹਨਾਂ ਨੂੰ ਪੜ੍ਹਨਾ, ਔਰ ਜੋ ਬਰਕਤ ਔਰ ਤਾਸੀਰ ਉਹਦੇ 'ਚ ਕਿਸੇ 'ਚ ਵੀ ਨਹੀਂ, ਉਹਨਾਂ ਨੂੰ ਨਹੀਂ ਛੱਡਣਾ, ਬਿਲਕੁਲ ਉਹਨਾਂ 'ਤੇ ਕਾਇਮ ਹੋ ਜਾਓ। ਔਰ ਇੱਕ ਦੁਆ ਦੋ ਚਾਰ ਦਿਨ ਹੋਏ ਦੋਸਤ ਬੈਠੇ ਸੀ, ਮੈਂ ਉੱਥੇ ਪੜ੍ਹਤੀ ਇਮਾਮਦਾਨ ਲੱਭਦੀ ਸੀ, ਉਹ ਕਹਿਣਗੇ ਮੌਲਾ ਇਹ ਦੁਆ 'ਤੇ ਅਖੀਰ ਹੋ ਗਈ ਹੈ, ਅਤੇ ਮੈਂ ਚਾਹੁੰਦਾ ਚਲੋ ਜਿਹਨਾਂ ਨਹੀਂ ਸੁਣੀ ਉਹਨਾਂ ਤੱਕ ਹੀ ਪਹੁੰਚ ਜਾਏ। ਅੱਲਾਹੁਮਾ ਸੱਲਿ ਅਲਾ ਮੁਹੰਮਦਨ ਖੈਰ ਖਲਕੀ ਕਦਾਈ ਇਲਾ ਹੱਕ, ਐ ਅੱਲਾਹ ਮੁਹੰਮਦ ਰਸੂਲਾ ਸੱਲ ਸਲਮ 'ਤੇ ਬੇਸ਼ੁਮਾਰ ਰਹਿਮਤਾਂ ਦੀ ਬਾਰਿਸ਼ ਬਰਸਾ, ਕਿਉਂਕਿ ਉਹ ਸਾਰੀ ਤੇਰੀ ਮਖਲੂਕ 'ਚੋਂ ਆਲਾ ਸੀ, ਖੈਰ ਖਲਕੇ ਕਾ, ਕੋਈ ਉਹੋ ਜਿਹਾ ਨਹੀਂ ਤੂੰ ਬਣਾਇਆ, ਅੱਦਾਈ ਇਲਾ ਹੱਕੇ ਕਾ। ਔਰ ਉਹਨਾਂ ਦੀ ਸਾਰੀ ਜ਼ਿੰਦਗੀ ਗੁਜ਼ਰੀ, ਮਾਰਾਂ ਖਾਧੀਆਂ, ਵਚਨ ਛੱਡੇ, ਜ਼ਖਮੀ ਹੋਏ, ਜੰਗਾਂ ਲੜੀਆਂ ਲੋਕਾਂ ਨੇ, ਮਗਰ ਤੇਰੇ ਹੱਕ ਦੀ ਤਰਫ ਦਾਵਤ ਦਿੰਦੇ ਗਏ, ਦੁਨੀਆਂ ਤੋਂ ਗਏ ਅਤੇ ਹੱਕ ਜਿਹੜਾ ਸੀ ਵਾਅਦੇ ਕਰਕੇ ਗਏ। ਅੱਲਾਹੁਮਾ ਸੱਲਿ ਅਲਾ ਮੁਹੰਮਦਿਨ ਖੈਰ ਖਲਕੀ ਕਦਾਈ ਇਲਾ ਹੱਕੀ ਵਾਇਜ਼ਦਾਨੀ ਬੇਜ਼ਿਕਰ ਲਜ਼ੀ ਲਾ ਯੁਜ਼ਾਮ। ਇਹ ਕਈ ਦੁਖੀ ਆ, ਪਰੇਸ਼ਾਨ, ਵੈਰੀ ਮਗਰ ਪਏ ਕੁ ਮੁਕਦਮੇ, ਇਸ ਦੁਆ 'ਚ ਆਇਆ ਵਾਇਜ਼ਦਾਨੀ ਬੇਜ਼ਿਕਰ ਲਜ਼ੀ ਲਾ ਯੁਜ਼ਾਮ, ਆਪਣੇ ਉਸ ਇਕਤਦਾਰ ਔਰ ਗਲਬੇ ਨਾਲ, ਤੇਰੀ ਹਕੂਮਤ ਔਰ ਬਾਦਸ਼ਾਹੀ ਆ, ਆਪਣੀ ਉਸ ਤਾਕਤ ਨਾਲ ਮੈਨੂੰ ਇੱਜ਼ਤ ਦੇ ਔਰ ਗਲਬਾ ਦੇ, ਜਿਹਨੂੰ ਕੋਈ ਸ਼ਿਕਸਤ ਨਹੀਂ ਦੇ ਸਕਦਾ, ਹਰ ਇੱਕ ਨੂੰ ਲੋਕ ਹਰਾ ਸਕਦੇ, ਤੇਰੇ ਇਕਤਦਾਰ ਨੂੰ ਕੌਣ ਹਰਾ ਸਕਦਾ, ਇਸ ਤੋਂ ਤੇਰਾ ਉਹ ਇਕਤਦਾਰ, ਤੇਰੀ ਉਹ ਹਕੂਮਤ ਔਰ ਗਲਬਾ ਜਿਹਨੂੰ ਸ਼ਿਕਸਤ ਨਹੀਂ ਦਿੱਤੀ ਜਾ ਸਕਦੀ, ਉਹਦੇ ਜ਼ਰੀਏ ਮੈਨੂੰ ਗਲਬਾ ਅਤਾ ਫਰਮਾ, ਵਾਪਸ ਨਹੀਂ ਬੈਨ ਕਿਲਾ ਤੀ ਲਾ ਤਨਾਮ, ਅਤੇ ਮੇਰੀ ਹਿਫਾਜ਼ਤ ਫਰਮਾ ਹਰ ਵਕਤ ਆਪਣੀਆਂ ਉਹਨਾਂ ਅੱਖਾਂ ਨਾਲ ਜਿਹਨਾਂ ਨੂੰ ਨੀਂਦ ਨਹੀਂ ਆਉਂਦੀ। ਸਾਰੇ ਸੌਂ ਜਾਂਦੇ ਆ, ਨਬੀ ਵਲੀ ਸੌਂ ਜਾਂਦੇ, ਤੂੰ ਨਹੀਂ ਸਮਝਦਾ। ਇਸ ਤਰ੍ਹਾਂ ਅੱਲਾਹ ਨੇ ਸੂਰਾ ਬਕਰਾ ਦੀ ਉਸ ਐਤ ਜਿਹਨੂੰ ਹਜ਼ੂਰ ਨੇ ਆਖਿਆ ਆਦਮ ਸੂਰਾ, ਜਿਹੜੇ ਆਉਂਦੇ ਜੀ ਅੱਲਾਹ ਨੇ ਉਹਨਾਂ ਨਬੀਆਂ ਵਲੀਆਂ ਦੇ ਸਪੁਰਦ ਕਰਦਾ, ਬੜੇ ਅੱਲਾਹ ਦੇ ਨਬੀ ਵਲੀ, ਬੜੀਆਂ ਸ਼ਾਨਾਂ, 10 ਜਹਾਨ ਸੰਭਾਲ ਸਕਦੇ, ਕਦੀ ਨੀਂਦ ਆ ਜਾਂਦੀ, ਕਦੀ ਬੇਹੋਸ਼ੀ ਹੋ ਜਾਂਦੀ, ਕਦੀ ਖੁਸ਼ੀ ਹੋ, ਉਹ ਦੁਨੀਆਂ ਦਾ ਕੀ ਬਣੂੰਗਾ ਫਿਰ। ਇਸ ਤੋਂ ਹੀ ਲੋਕ ਆਉਂਦੇ, ਕਿਸੇ ਬੰਦੇ ਨੇ ਆਖਿਆ ਕਿ ਅੱਲਾਹ ਸਮਝਣਾ ਚਾਹੁੰਦਾ ਵੀ ਤੂੰ ਨਹੀਂ ਥੱਕਦਾ, ਉਲਾਡ ਨੇ ਫਰਮਾਇਆ ਫੜ ਕੇ ਦੋ ਸ਼ੀਸ਼ੇ, ਦੋ ਸ਼ੀਸ਼ੇ ਹੱਥਾਂ 'ਚ ਫੜਾਏ, ਠੰਡੀ ਠੰਡੀ ਪੁਰੇ ਦੀ ਹਵਾ ਚੱਲੀ, ਨੀਂਦ ਆ, ਐਂ ਹੋਇਆ ਸਭ ਕੁਝ ਟੁੱਟ ਗਿਆ। ਆਖਿਆ ਸਮਝ ਆਈ, ਮੈਂ ਸਮਝਦਾ ਦੁਨੀਆ ਜਿਹੜੀ ਕਾਇਮ ਰਹਿ ਸਕਦੀ, ਲਾ ਤਾ ਖੁਦੂ ਸਿਨਾ ਤੋਂ ਮਰਾ ਨਾ, ਨਾ ਉਲਾਟ ਆਉਂਦਾ ਨਾ ਨੀਂਦ। ਤੋ ਇਮਾਮ ਨੇ ਫਰਮਾਇਆ ਵਫ ਨਹੀਂ ਬੈਨ ਕਿਲਾ ਤਿਲਾਤ ਨਾ, ਆਪਣੀ ਉਹਨਾਂ ਅੱਖਾਂ ਨਾਲ ਜਿਹੜੀਆਂ ਕਦੀ ਨਹੀਂ ਸੌਂਦੀਆਂ ਮੇਰੀ ਹਿਫਾਜ਼ਤ ਫਰਮਾ। ਵਖਤ ਮਿਲਨ ਕਿਤਾ ਹੈ ਇਲੈਕ ਅਮਰੀ, ਅਤੇ ਹਰ ਪਾਸਿਓਂ ਨੱਠਣ ਭੱਜਣ ਵਾਲੋਂ ਮੇਰਾ ਖਤ ਸਿਲਸਿਲਾ ਬੰਦ ਕਰਕੇ ਮੈਨੂੰ ਇਹਦੇ 'ਤੇ ਲਾ ਦੇ ਕਿ ਮੈਂ ਆਪਣੀ ਹਰ ਹਾਜ਼ਰ ਤੇਰੀ ਬਾਰਗਾਹ ਪੇਸ਼ ਕਰਾਂ। ਵਖਤਨ ਬਿਲਨ ਕਿਤਾ ਇਲੈ ਕਾਮਰੀ, ਮੈਂ ਆਪਣਾ ਹਰ ਕੰਮ ਜਿਹੜਾ ਹਰ ਤੋਂ ਕੱਟ ਕੇ ਤੇਰੇ ਪੇਸ਼ ਕਰਾਂ। ਦੂਜੇ ਕਿਤੇ ਹੋਣਾ ਐਵੇਂ ਅਵਾਰਾ ਗਰਦੀ ਆ, ਸਰਗਰਦਾਨੀ ਆ ਨਾ, ਪਾਗਲਾਂ ਦੀ ਤਰ੍ਹਾਂ ਤੱਕੇ ਕਿੱਧਰ ਮਿਸਲ ਜਾਣੀ ਆ, ਤੂੰ ਜਬਰੀਲ ਨੂੰ ਕਹਿ, ਮਿਕਾਇਲ ਨੂੰ ਕਹਿ, ਵੀ ਮਜ਼ਾ ਲਿਆ ਕੰਮ ਕਰ ਦੇਣ, ਉਹ ਅੱਲਾਹ ਕੋ ਜਾਣੀ ਆ। ਔਰ ਅੱਲਾਹ ਨੇ ਅਗਰ ਇਜ਼ਮ ਦਿੱਤਾ, ਪਰਮਿਸ਼ਨ ਦਿੱਤੀ, ਤਦ ਹੋਣਾ, ਨਹੀਂ ਤਾਂ ਇਸਾਕ ਉਂਗਲ ਵੀ ਨਹੀਂ ਹਿਲਾ ਸਕਦਾ, ਮੇਰੀ ਜ਼ੁਬਾਨ ਇੱਕ ਹਰਫ ਨਹੀਂ ਬੋਲ ਸਕਦੀ। ਇਹ ਸਾਰਾ ਅਰਸ਼ ਅਜ਼ੀਮ ਤੋਂ ਪਰਵਾਨਾ ਆਉਂਦਾ ਜਦੋਂ ਹੁਕਮ ਰੋਕ ਦਿੰਦਾ, ਕਿੱਸਾ ਖਤਮ ਹੋ ਜਾ। ਇਸ ਤੋਂ ਫਰਮਾਇਆ ਵਖਤਿਮ ਬਿਲਿਨ ਕਿਤਾ ਲੈ ਕਮਰੀ, ਮੇਰਾ ਮਾਮਲਾ ਹਰ ਪਾਸਿਓਂ ਖਤਮ ਕਰਕੇ ਆਪਣੇ ਨਾਲ ਜੋੜ ਦੇ। ਵਾ ਬਿਲ ਮਗਫਰਤ ਉਮਰੀ, ਨਾਲ ਮੇਰੀ ਦੁਆ ਵੀ ਮੇਰੀ ਉਮਰ ਜਦੋਂ ਖਤਮ ਹੋਵੇ ਤੇਰੀ ਮਗਫਰਤ ਆਵੇ, ਬਖਸ਼ਿਆ ਹੋਇਆ ਦੁਨੀਆ ਤੋਂ ਜਾਵਾਂ, ਇੰਨਾ ਕੰਨ ਤਲਕ ਫੁਰ ਰਹੀ, ਤੂੰ ਬੜਾ ਬਖਸ਼ਣਹਾਰ ਮਿਹਰਬਾਨ ਆ। ਇਹ ਦੁਆ ਵੀ ਜਿਹੜੀ ਹੈ ਇਹ ਸਾਥੀ ਮੇਰਾ ਖਿਆਲ ਹੈ ਫੋਟੋ ਸਟੇਟ ਕਰਾ ਦੇਣਗੇ ਅਗਲੀ ਵਾਰੀ ਤੱਕ, ਸਾਥੀਆਂ ਤੱਕ ਪਹੁੰਚ ਜਾਣੀ ਚਾਹੀਦੀ। ਇਹਨੂੰ ਵੀ ਆਪਣੀਆਂ ਦੁਆਵਾਂ ਸ਼ਾਮਿਲ ਕਰੋ, ਔਰ ਨਾਲ ਉਹ ਦੁਆ ਜਿਹੜੀ ਰਾਤਾਂ 'ਚ ਹੋਣੀ ਚਾਹੀਦੀ, ਖਾਸ ਕਰਕੇ ਜਿਹਨੂੰ ਅੱਲਾਹ ਤਹੱਜੁਦ ਦੀ ਤੌਫੀਕ ਦੇ, ਉਹ ਜ਼ਰੂਰ ਪੜ੍ਹਨ, ਆਖਰੀ ਵਕਤ ਹੁੰਦਾ। ਉਸ ਵੇ ਕਹਿਣ ਆਊਜ਼ ਬਿਜਲਾਲ ਵਜੇ ਕਲ ਕਰੀਮ ਅਈਨ ਕਦਯਾਨੀ ਸ਼ਹਰੋ ਰਮਦਾਨ ਔਰ ਯਤਲ ਅਲ ਫਜਰ ਮਿਲ ਲੈਲਾ ਤਿਹਾਜ਼ੀ ਵਲਾ ਕਾ ਜ਼ਮ ਬਣਾ ਤਾਬੇ ਤੁਨ ਤਾਜ ਬਣਾ ਰਹੇ। ਐ ਅੱਲਾਹ ਤੇਰੇ ਜਲਾਲ, ਤੇਰੀ ਅਜ਼ਮਤ, ਤੇਰੀ ਬਾਦਸ਼ਾਹੀ ਦਾ ਵਾਸਤਾ ਹੀ, ਇਸ ਤਰ੍ਹਾਂ ਨਾ ਹੋ ਜਾਵੇ ਕਿਤੇ ਕਿ ਰਮਜ਼ਾਨ ਮੁੱਕ ਜਾਏ ਜਾਂ ਇਸ ਰਾਤ ਦਾ ਖਾਤਮਾ ਹੋ ਜਾਵੇ, ਫਜਰ ਹੋ ਜਾਏ, ਅਜੇ ਮੇਰੇ ਜ਼ਿੰਮੇ ਕੋਈ ਗੁਨਾਹ ਔਰ ਕਸੂਰ ਬਾਕੀ ਹੋਵੇ ਜੇ ਤਾਂ ਤੂੰ ਹਿਸਾਬ ਕਰਨਾ, ਇੱਦਾਂ ਨਾ ਹੋਵੇ ਜੇ ਰਮਜ਼ਾਨ ਮੁੱਕੇ ਨਾਲ ਹੀ ਗੁਨਾਹ ਚੜ ਗਏ ਹੋਣ, ਅਤੇ ਜੇ ਦਿਨ ਚੜ੍ਹੇ ਫਜਰ ਦਾ ਤਲੂ ਹੋ ਜਾਏ ਤਾਂ ਤਦ ਹੀ ਮੈਂ ਬੜੀ ਜ਼ਿੰਮਾ ਹੋ ਗਿਆ ਵਾਂ। ਆਊਜ਼ ਬਿਜਲਾਲ ਵਜਹ ਕਲ ਕਰੀਮ ਅਈਨ ਕਦਯਾਨੀ ਸ਼ਹਰੋ ਰਮਜ਼ਾਨ ਔਰ ਯਤਲ ਅਲ ਫਜਰ ਮਿਲ ਲੈ ਰਿਹਾ ਤਿਹਾਜ਼ੀ ਵਲਾ ਕਾ ਜ਼ਮ ਬਣਾਉ ਤਾਬੇ ਤੁਨ ਤੁਜ ਬਣੀ, ਬਖਸ਼ਿਆ ਗਿਆ ਤਾਂ ਬੇੜਾ ਪਾਰ ਹੋ ਜਾਵੇ।
ਸਾਦੀ ਰਹਿਮਤੁਲਾ ਫਰਮਾਉਂਦੇ ਮੈਂ ਇੱਕ ਸ਼ਖਸ ਨੂੰ ਵੇਖਿਆ ਕਿ ਅੱਲਾ ਦੇ ਘਰ ਦਾ ਦਰਵਾਜ਼ਾ ਬੈਤੁਲਾ ਦੇ ਸਾਹਮਣੇ ਤਪਦੇ ਪੱਥਰ ਹੈ, ਦੁਪਹਿਰ ਦਾ ਵਕਤ ਹੈ, ਉਹਨੇ ਸਿਰ ਰੱਖਿਆ ਅਤੇ ਰੋ ਰਿਹਾ ਬੜਾ ਗਿਰੀਆਦਾਰੀ ਕਰਦਾ, ਅਤੇ ਮੈਂ ਸੁਣਿਆ ਤੋਂ ਕਹਿ ਹੀ ਰਿਹਾ ਸੀ, ਲੰਮੀਆਂ ਚੌੜੀਆਂ ਦੁਆਵਾਂ ਨਹੀਂ ਸੀ, ਸਿਰਫ ਇੰਨੀ ਗੱਲ ਕਿ ਅੱਲਾ ਮੈਂ ਇਹ ਨਹੀਂ ਆਉਂਦਾ ਕਿ ਤੂੰ ਮੈਨੂੰ ਬਹੁਤ ਉੱਚਾ ਦਰਜਾ ਦੇ, ਇੰਨੀ ਦਰਖਾਸਤ ਹੈ ਕਲ ਮੈਂ ਅਫ ਬਰ ਗੁਨਾਹ ਕਾਸ਼, ਮੇਰੇ ਗੁਨਾਹ ਦੇ ਦਫ਼ਤਰ 'ਤੇ ਇਤਨਾ ਮੁਆਫ਼ੀ ਦਾ ਕਰਮ ਫੇਰ ਦੇ, ਇੰਨਾ ਚਾਹੁੰਦਾ। ਮੈਂ ਜਦੋਂ ਕਰੀਬ ਜਾ ਕੇ ਵੇਖਿਆ ਬਰਦਰ ਹੈ ਕਾਬਾ ਹੈ, ਵੇਖਿਆ ਉਸ ਆਦਮੀ ਨੂੰ ਰੋਂਦਿਆਂ ਦੇ ਨੇੜੇ ਗਿਆ, ਇਹ ਕੌਣ ਦਰਖਾਸਤ ਕਰ ਰਿਹਾ, ਮਨ ਗੋਇਮ ਕਿਤਾ ਤਮ ਤਦੀਰ, ਮੈਂ ਨੇਕੀਆਂ ਨਹੀਂ ਕੋਈ ਲੈ ਕੇ ਆਇਆ, ਜਾ ਖਾਈਆਂ ਮੇਰੀਆਂ ਨੇਕੀਆਂ ਮੇਰੇ ਪੱਲੇ ਕਿਹੜੀਆਂ ਨੇ, ਮਨ ਨ ਗੋਇਮ ਕਿਤਾ ਤੰਬ ਫਜ਼ੀਰ ਕਲ ਮੈਂ ਅਫ ਬਰ ਗੁਨਾਹ ਕਰ। ਜਦੋਂ ਵੇਖਿਆ ਤਾਂ ਉਹ ਬੰਦਾ ਜਿਹਨੂੰ ਆਪ ਇਮਾਮ ਇਬਨ ਕਈਮ ਜੈਸਾ ਮੁਹੱਦਸਰ ਜ਼ਾਹਿਰੀ ਲਿਖਦਾ ਕਿ ਸੈਯਦੁਲ ਆਰਫੀਨ ਫੀ ਵਕਤੀ, ਕਿ ਆਪਣੇ ਜ਼ਮਾਨੇ 'ਚ ਉਹਦੇ ਨਾਲ ਦਾ ਅੱਲਾ ਨੂੰ ਪਹਿਚਾਣ ਵਾਲਾ ਕੋਈ ਨਹੀਂ ਜੰਮਿਆ, ਸ਼ੇਖ ਅਬਦੁਲ ਕਾਦਰ ਜੀਲਾਨੀ ਰਹਿਮਤ। ਉਹ ਖੁਦਾ ਦੇ ਹਾਂ ਫਰਿਆਦ ਕਰ ਰਿਹਾ ਕਿ ਨੇਕੀ ਕੋਈ ਨਹੀਂ, ਮੁਆਫ਼ੀ ਦਾ ਕਰਮ ਫਿਰ। ਇਹੋ ਹੀ ਦੁਆ ਹੈ ਕਿ ਅੱਲਾ ਰਮਜ਼ਾਨ ਨਾ ਮੁੱਕੇ ਅਤੇ ਨਾ ਅੱਜ ਦੀ ਫਜਰ ਹੀ ਹੋਵੇ ਜਦ ਤੱਕ ਮੇਰੇ ਦਫ਼ਤਰ ਜਿਹੜੇ ਪਾਕ ਨਾ ਹੋ ਜਾਣ, ਕਮਰ ਬਸਤਾ ਹੋ ਜਾਓ। ਜ਼ਿਕਰ ਸਭ ਤੋਂ ਮੁਕੱਦਮ, ਕੁਰਾਨ ਦੂਜੇ ਨੰਬਰ 'ਤੇ, ਨਮਾਜ਼ ਬਾ ਆਪਣੇ ਪੰਜ ਵਕਤੀ ਅਰੋ ਦੇ ਨਾਲ ਨਾਲ ਨਫਰ ਨਮਾਜ਼ਾਂ ਦੀ ਵੀ ਕੋਸ਼ ਕਰੋ। ਆਸਿਮ ਬਿਨ ਜ਼ਮਰਾਂ ਦਾ ਮੈਂ ਇੱਕ ਦਿਨ ਅਮੀਰ ਉਮਰੀ ਰਜ਼ੀ ਨੇ ਪੁੱਛਿਆ ਕਿ ਰਸੂਲਲਾ ਕਿਹੜੇ ਨਫਲ ਪੜ੍ਹਦੇ ਹੋ, ਕਹਿਣਗੇ ਯਾਰ ਆਸਿਮ ਤੇਰੇ ਕੋਲ ਹੋਣੇ ਆ, ਕਹਿਣ ਲੱਗਾ ਨਹੀਂ ਦੱਸਦੇ ਦਿਓ। ਆਪ ਨੇ ਫਰਮਾਇਆ ਫਿਰ ਸੁਣ ਲਾ ਕਿ ਅੱਲਾ ਦੇ ਰਸੂਲ ਅਲੈਹਿ ਸਲਾਮ ਜਿਸੇ ਸੂਰਜ ਨਿਕਲਦਾ ਸੀ ਅਤੇ ਰੌਸ਼ਨ ਹੋ ਜਾਂਦਾ ਸੀ ਚੰਗਾ, ਸ਼ਵਾਵਾਂ ਜਿਹੜੀਆਂ ਉਹਨਾਂ ਜ਼ਰਦੀ ਖਤਮ ਹੋ ਜਾਏ, ਕਈ ਬੰਦੇ ਸ਼ਰਾਕ ਲਈ ਕਾਲੇ ਪੈ ਜਾਂਦੇ ਪਏ, ਸੂਰਜ ਦੇ ਇੱਧਰ ਜ਼ਰਦੀ ਹੁੰਦਾ ਸ਼ਾਂ ਤੋਂ ਸ਼ੁਰੂ ਕਰਦੇ, ਇਹ ਨਾਜਾਇਜ਼ ਵਕਤ ਆ, ਇਹਦੇ 'ਚ ਨਫਲ ਨਹੀਂ ਪੜ੍ਹਨੇ ਚਾਹੀਦੇ। ਇਸ਼ਰਾਕ ਦਾ ਮਾਨਾ ਚਮਕ ਉੱਠਣਾ, ਜਦੋਂ ਚਿੱਠੀਆਂ ਹੋ ਜਾਣ ਸ਼ਵਾਵਾਂ, ਬਲਕਿ ਘੰਟਾ ਸਵਾ ਘੰਟਾ ਇੰਤਜ਼ਾਰ ਕਰੇ, ਬਹੁਤ ਅੱਛਾ। ਜਿੰਨਾ ਅਸਰ ਦਾ ਵਕਤ ਹੁੰਦਾ ਗਰੂਪ ਤੋਂ ਪਹਿਲਾਂ, ਉਸ ਵੇਲੇ ਦੋ ਰਕਤਾਂ ਪੜੇ, ਇਹ ਸਲਾਤੁਲ ਇਸ਼ਰਾਕ ਆ। ਫਰਮਾਇਆ ਫਿਰ ਜਦੋਂ 3 ਘੰਟੇ 4 ਘੰਟੇ ਦੇ ਕਰੀਬ ਦਿਨ ਚਲਾ ਜਾਂਦਾ ਸੀ, ਊਂਟਾਂ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਪੈਰ ਰੇਤਾਂ ਦੇ ਸੜਨੇ ਸ਼ੁਰੂ ਹੋਏ, ਬਹੁਤ ਸਖਤ ਗਰਮੀ, ਉਸ ਵਿੱਚ 4 ਰਕਤਾਂ ਪੜ੍ਹਦੀ ਸੀ ਸਲਾਤੁਲ ਜ਼ੁਹਾ, ਔਰ ਫਿਰ ਸੂਰਜ ਜਿਸੇ ਢਲਦਾ 4 ਰਕਤਾਂ, ਨਮਾਜ਼ ਪੜ੍ਹ ਲੈਂਦੇ ਫਿਰ 4 ਰਕਤਾਂ, ਅਸਰ ਤੋਂ ਪਹਿਲਾਂ 4 ਰਕਤਾਂ, ਮਗਰਬ ਤੋਂ ਬਾਅਦ 2 ਸੁਨਤਾਂ, ਔਰ ਇਸ਼ਾ ਤੋਂ ਬਾਅਦ 2 ਸੁਨਤਾਂ, ਅਤੇ ਤਹੱਜਦ ਦੀ ਨਮਾਜ਼। ਫਰਮਾਇਆ ਇਹ ਅੱਲਾ ਦੇ ਰਸੂਲ ਦੇ ਨਫਲ ਸੀ, ਕੋਸ਼ਿਸ਼ ਕਰੋ। ਔਰ ਇੱਕ ਨਮਾਜ਼ ਸਲਾਤੁਲ ਤਸਬੀਹ ਹੈ, ਠੀਕ ਹੈ, ਉਹਦੇ ਬਾਰੇ ਉਲਮਾ ਨੇ ਬੜੀਆਂ ਬਹਿਸਾਂ ਕੀਤੀਆਂ, ਕਿਸੇ ਆਖਿਆ ਬਿਲਕੁਲ ਮੌਜੂਦ ਮਨ ਕਰਤਾ, ਦੂਜੇ ਆਖਿਆ ਯਾਰ ਐਡੇ ਨਾ ਤੁਸੀਂ ਨਾਰਾਜ਼ ਹੋ, ਐਡੀ ਨਹੀਂ ਗਈ ਗੁਜ਼ਰੀ, ਕਈ ਇਹਦੀਆਂ ਸੰਦਾਂ ਅੱਛੀਆਂ ਵੀ ਹਨ। ਅਤੇ ਨੇਕ ਲੋਕ ਸ਼ੁਰੂ ਤੋਂ ਪੜ੍ਹਦੇ ਹੋਏ ਸਲਾਤੁਲ ਤਸਬੀਹ, ਅਤੇ ਕਲਮੇ ਵੀ ਜਿਹੜੇ ਆ ਅੱਲਾ ਨੂੰ ਬੜੇ ਪਿਆਰੇ। ਹਦੀਸੇ ਪਾਕ ਚਾਹੁੰਦਾ ਅੱਲਾ ਦੇ ਰਸੂਲ ਸਲਾਮ ਨੇ ਫਰਮਾਇਆ, ਲਾ ਨਾ ਕੂਲਾ ਸੁਬਹਾਨ ਅੱਲਾ ਅਲਹਮਦੁਲਿਲਾਹ ਵਲਾ ਇਲਾ ਇਲਾ ਵਲਾ ਅਕਬਰ। ਆਹ ਫਰਮਾਉਂਦੇ ਅਗਰ ਮੈਂ ਕਿਸੇ ਮੌਕਾ 'ਤੇ ਆਹ ਕਹਿ ਦਿਆਂ ਨਾ, ਹੱਬ ਲਈਆ ਮੈਂ ਮਾਤਾ ਲਾ ਤਰਾ ਸ਼ਮਸ, ਅਤੇ ਇਹ ਸਾਰਾ ਜਹਾਨ ਜਿੱਥੋਂ ਦੀ ਸੂਰਜ ਚੱਲਦਾ ਜਾਂਦਾ, ਇਸ ਪੂਰੀ ਕਾਇਨਾਤ ਨੂੰ ਇਹ ਕਲਮਾ ਪੈਰਾ ਮੈਂ। ਔਰ ਕਿਤੇ ਫਰਮਾਇਆ ਹੱਬ ਉਲ ਕਲਾਮ ਮੇਰਾ ਅੱਲਾ, ਅੱਲਾ ਨੂੰ ਇਨਸਾਨ ਦੇ ਬੋਲਾਂ 'ਚੋਂ ਕੁਰਾਨ ਤੋਂ ਬਾਅਦ ਸਭ ਤੋਂ ਪਿਆਰੇ ਇਹ ਸੁਬਹਾਨ ਅੱਲਾ ਅਲਹਮਦੁਲਿਲਾਹ ਵਲਾ ਇਲਾ ਇਲਾ ਵਲਾ ਅਕਬਰ। ਇਹ 4 ਰਕਤਾਂ 'ਚ 300 ਵਾਰੀ ਬਣਿਆ, ਇੱਕ ਇੱਕ ਰਕਤ 'ਚ 75-75 ਵਾਰੀ, ਅਤੇ ਦੋ ਕਰਕੇ ਪੜ੍ਹੋ ਤਾਂ ਬਹੁਤ ਚੰਗਾ। ਦੋਵਾਂ 'ਤੇ ਸਲਾਮ ਫੇਰ ਲਿਆ, ਆਰਾਮ ਕਰ ਲਿਆ, ਫਿਰ ਬਿਸ਼ੱਕ ਅਲਹਿਦਾ ਦੋ ਨਿਕਲੇ, ਸਹੀ ਪੱਕਾ ਤਰੀਕਾ ਜਿਹੜਾ ਹੈ ਅਲੱਗ ਅਲੱਗ ਪੜ੍ਹੋ। ਔਰ ਪੜ੍ਹਨ ਦਾ ਕੋਈ ਐਡਾ ਨਹੀਂ ਔਖਾ ਕੰਮ, ਕਈ ਤਰੀਕੇ ਲੋਕਾਂ ਨੇ ਹੋਰ ਵੀ ਲਿਖ ਦਿੱਤੇ, ਮਗਰ ਸਹੀ ਜਿਹੜਾ ਹੋਇਆ ਵੀ ਹਰ ਰਕਤ 'ਚ 75 ਪੂਰੇ ਕਰਨੇ, 15 ਖੜਿਆਂ ਪੂਰੇ ਕਰਨੇ, ਸਿੱਧਾ ਜਿਹਾ ਕੰਮ ਵੀ ਅੱਲਾਹ ਅਕਬਰ ਕਿਹਾ, ਜੋ ਕੁਛ ਪਹਿਲਾਂ ਜਿੱਥੇ ਕੀਤਾ ਜਾਂਦਾ ਨਾ ਉਹ ਕਰਨਾ। ਸੁਬਾਨ ਕੱਲਾ ਪੜਿਆ, ਅਲਹਮ ਸ਼ਰੀਫ ਪੜ੍ਹੀ, ਸੂਰਤ ਪੜ੍ਹੀ, ਜੋ ਅੱਗੇ ਕੰਮ ਕਰੀ ਉਹ ਮੁਕਾਲ ਹੈ। ਹੁਣ ਰਕੂ ਨੂੰ ਜਾਣ ਤੋਂ ਪਹਿਲਾਂ 15 ਵਾਰੀ ਕਹਿ ਦਿਓ ਸੁਬਹਾਨ ਅੱਲਾਹ ਅਲਹਮਦੁਲਿਲਾਹ ਵਲਾ ਇਲਾ ਇਲਾ ਵਲਾ ਅਕਬਰ। ਰਕੂ ਜਾਓ 3 ਵਾਰੀ ਸੁਬਾਨ ਰੱਬ ਯਾਰ ਅਜ਼ੀਮ, ਫਿਰ 10 ਵਾਰੀ ਸਮੇਂ ਅੱਲਾਹ ਅਲਮਨ ਅਲਾ ਰੱਬਾ ਨਾਲ ਕਹੋ 10 ਵਾਰੀ, 2 ਸਜਦੇ ਕਰਕੇ ਬਹਿ ਜਾਓ, ਉੱਠਣਾ ਕੋਈ ਨਹੀਂ, ਉਹਦੇ 10 ਵਾਰੀ ਪੂਰੇ ਕਰਨੇ ਤਾਂ ਕਿ 75 ਹੋ ਜਾ। ਦੂਸਰੀ ਰਕਤ 'ਚ ਵੀ ਇੱਦਾਂ ਖੜ੍ਹੇ ਹੋਏ ਅਲਹਮਦ ਸ਼ਰੀਫ, ਸੂਰਤ ਪੜ੍ਹੀ, ਬਾਅਦ 15, ਔਰ ਅੱਧਾ ਯਾਦ ਬੈਠੇ ਤਾਂ ਫਿਰ ਅੱਧਾ ਯਾਦ ਬਹਿੰਦਿਆਂ ਹੀ, ਪਹਿਲਾਂ 10 ਵਾਰੀ ਇੱਥੇ ਪਹਿਲਾਂ, ਔਰ ਫਿਰ ਇਹ ਆਪਣਾ ਸ਼ੁਰੂ ਕਰ ਦੇਣਾ ਅੱਧਾ ਯਾਦ ਦਰੂ ਸ਼ਰੀਫ। ਇਹ 4 ਰਕਤਾਂ ਇਹ ਆਪਣੇ ਹਜ਼ਰਤ ਜਾਫਰ ਨੂੰ, ਆਪਣੇ ਚਾਚੇ ਦੇ ਪੁੱਤ ਨੂੰ, ਚਾਚੇ ਅੱਬਾਸ ਨੂੰ ਕਿਹਾ ਮੈਂ ਤੋਹਫ਼ਾ ਦਿਆਂ, ਉਸ ਵੇਖਿਆ ਜਿਹੜਾ ਇਹਨੂੰ ਹਰ ਰੋਜ਼ ਪੜ੍ਹੇ ਉਹਦਾ ਆਹ ਦਰਜਾ, 10 ਕਿਸਮ ਦੀਆਂ ਗਲਤੀਆਂ ਔਰ ਗੁਨਾਹ ਅੱਲਾ ਮਾਫ਼ ਕਰੂਗਾ, ਨਹੀਂ ਤਾਂ 37 ਦਿਨੀ ਮਹੀਨੇ ਸਾਲ 'ਚ ਉਮਰ ਸਲਾਤ ਉੱਤਰ ਸੀ। ਇਹਦੇ ਲਈ ਇਸ ਪਾਰੋਂ
ਪਰ ਲੋਕ ਜਿਹੜੇ ਆਖਦੇ ਨੇ ਤੁਸੀਂ ਯਾਰ ਇਮਾਮਾਂ ਨੇ ਕੁਛ ਲਿਖਿਆ ਹੋ, ਇਹ ਮੈਂ ਮੌਲਾਨਾ ਅਬਦੁਲਾਈ ਲਖਨਵੀ ਰਹਿਮਤੁੱਲਾਹ ਅਲੈਹ ਦਾ ਪੜ੍ਹ ਰਿਹਾ, ਹਨਫੀ ਆਲਮ ਇਸੇ 'ਤੇ ਬਹਿਸ ਕਰਦੇ, ਰਸਾਲਾ ਆਲਾ ਆਸਾਰ ਉਲ ਮਰਫੂਆ 6 ਜਿਲਦਾਂ 'ਚ ਮਜਮੂਆ ਰਸਾਇਲ ਲਖਨਵੀ ਇਹ ਛਪ ਗਏ। ਬਹੁਤ ਆਲਮ ਗੁਜ਼ਰਿਆ ਇਸ ਦੌਰ 'ਚ, ਇਹੋ ਜਿਹੇ ਬੰਦੇ ਬਹੁਤ ਘੱਟ ਜਾਂਦੇ ਆ। ਮੌਲਾਨਾ ਅਬਦੁਲਾਈ ਲਖਨਵੀ ਰਹਿਮਤ 6 ਜਿਲਦਾਂ 'ਚ ਉਹਨਾਂ ਦੇ ਰਸਾਲੇ ਜਿਹੜੇ ਨੇ ਇਕੱਠੇ ਹੋ ਗਏ, ਇਹ 5ਵੀਂ ਜਿਲਦ, ਇਹਦੇ 'ਚ ਆਲਾ ਆਸਾਰ ਉਲ ਮਰਫੂਆ ਕਿ ਜਾਲੀ ਹਦੀਸਾਂ 'ਤੇ ਬਹਿਸ ਆ, ਔਰ ਆਖਰ 'ਤੇ ਲਿਖਦੇ ਆ ਫਾਇਦਾ ਕਿ ਕਿਉਂ ਅਸੀਂ ਪਿੱਟਦੇ ਰਹਿੰਦੇ ਹਾਂ। ਇਮਾਮ ਸਾਰੇ ਸਾਡੇ ਸਿਰ ਦੇ ਤਾਜ ਹੈ, ਉਹਨਾਂ ਇਮਾਨਦਾਰੀ ਨਾਲ ਸਭ ਕੁਝ ਢੂੰਡਿਆ ਜੋ ਜੋ ਲੱਭਾ, ਮਗਰ ਸਾਨੂੰ ਅੱਲਾਹ ਨੇ ਡੱਕ ਨਹੀਂ ਦਿੱਤਾ ਤੁਸੀਂ ਤਲਾਸ਼ ਨਾ ਕਰੋ, ਅੱਗੇ ਤੋਂ ਅੱਗੇ ਇਲਮਦਾਰੀ ਲੈਣਾ ਚਾਹੀਏ, ਔਰ ਜਦੋਂ ਵੀ ਸਾਹਮਣੇ ਆ ਜਾਏ ਗਰਬ ਆਹ ਜ਼ਿਆਦਾ ਖੜੀ ਲੈਣਾ ਚਾਹੀਏ। 123 ਸਵਾ ਇਲਮ ਅੰਨਾ ਅਕਸਰ ਅਸਹਾਬ ਮਿਨਲ ਹਨਾਫੀਆ ਵ ਕਸੀਰ ਮਿਨਲ ਮਸ਼ਾਇਖ ਸੂਫੀਆ ਕਦ ਜ਼ਕਰੂ ਫੀ ਕੈਫੀਅਤ ਸਿਆਦਤ ਤਸਬੀਹ ਅਲ ਕੈਫੀਅਤ ਤਲਤ ਹਕਾਕਤ ਹਕਾਹਤ ਤਿਰਮਜ਼ੀ ਵਲ ਹਾਕਮਨ ਅਬਦੁੱਲਾਹ ਮੁਬਾਰਕ ਅਲ ਖਾਲੀਆ ਅਨ ਜਲਸਾਤ ਅਲ ਇਸਤਰਾ ਵਲ ਮੁਸ਼ਤਮਿਲ ਅਲ ਤਸਬੀਹਾਤ ਕਬਲ ਖਿਰਾ ਬਾਦ ਅਲ ਖਿਰਾ। ਫਰਮਾਉਂਦੇ ਸਾਡੇ ਅਕਸਰ ਹਨਫੀ ਆਲਮਾਂ ਨੇ ਅਤੇ ਜ਼ਿਆਦਾ ਸੂਫੀਆਂ ਨੇ ਜਿਹੜੀ ਇਹਦੀ ਤਰਕੀਬ ਲਿਖੀ ਹੈ ਸਲਾਤ ਉਤ ਤਸਬੀਹ ਦੀ, ਉਹਦੇ 'ਚ ਅਬ ਖੜਿਆਂ ਖੜਿਆਂ 5 ਵਾਰੀ, 15 ਵਾਰੀ ਪੜ੍ਹਨਾ ਅਲਹਮਦ ਸ਼ਰੀਫ ਤੋਂ ਪਹਿਲਾਂ ਅਤੇ 10 ਵਾਰੀ ਬਾਅਦ, ਅਤੇ ਜਲਸਾ ਇਸਤਰਾ ਜਿਹੜਾ ਕਿ 2 ਸਜਦਿਆਂ ਤੋਂ ਬਾਅਦ ਬਹਿ ਕੇ, ਇਹ ਨਹੀਂ ਉਹਨਾਂ ਨੇ ਲਿਖਿਆ ਕਿਉਂਕਿ ਇਹਦੇ ਕਾਇਲ ਨਹੀਂ ਸੀ ਵੀ ਸਜਦੇ ਕਰੋ ਤਾਂ ਉੱਠ ਜਾਓ। ਅਤੇ ਬਜ਼ਾਰ ਇਕ ਅਲਮ ਕੌਲ ਐਮ ਜਲਸਾ ਅਤੇ ਇਸਤਰਾ ਅਤੇ ਫੀ ਗੈਰ ਆ ਮੈਨ ਸਲਾਵਾ ਅਤੇ ਰਾਤਬਾ, ਕਿਉਂਕਿ ਉਹ ਦੂਜੀਆਂ ਨਮਾਜ਼ਾਂ 'ਚ ਵੀ ਨਹੀਂ ਮੰਨਦੇ ਕਿ 2 ਸਜਦਿਆਂ ਤੋਂ ਬਾਅਦ ਬਹਿਣਾ ਚਾਹੁੰਦਾ ਹੁਣ ਦਾ ਉਹ ਉੱਠ ਜਾਂਦੇ ਸਿੱਧੇ। ਇਸ ਤੋਂ ਉਹਨਾਂ ਆਖਿਆ ਜੇ ਬਾਠਾਵਾਂਗੇ ਸਾਡੇ ਤਰੀਕੇ ਦੇ ਖਿਲਾਫ ਹੋ ਜਾਣਾ, ਉਹਨਾਂ ਉਹ 10 ਉੱਚ ਖੜਿਆਂ ਖੜਿਆਂ ਵਿੱਚ ਪਾ ਰਹੇ 15 ਪਹਿਲਾਂ ਤਾਂ। ਬਸ ਸ਼ਾਫੀਅਤ ਵਲ ਮੁਹੱਦਸੂਨ ਅਕਸਰ ਮਖਤਾਰ ਉਲ ਕੈਫੀਅਤ ਅਲ ਮੁਸ਼ਤਮਲਾ ਤਾਲਾ ਜਲਸਾ ਅਤੇ ਇਸਤਰਾ, ਅਤੇ ਸ਼ਾਫੀਆਂ ਨੇ ਔਰ ਹਦੀਸ ਦੇ ਆਲਮਾਂ ਨੇ ਜ਼ਿਆਦਾ ਨੇ ਆਖਿਆ ਨਹੀਂ, ਜਿਹਦੇ 'ਚ ਆਉਂਦਾ ਨਾ ਵੀ 2 ਸਜਦਿਆਂ ਤੋਂ ਬਾਅਦ ਬਹਿ ਕੇ 10 ਪੂਰੇ ਕਰੋ, ਉਹੀ ਕੰਮ ਠੀਕ ਆ। ਵਾਕਾ ਦੋਲੇ ਮੈਂ ਮਾਸਲ ਅਫਰਾਨਾ ਲਸਾਹ ਸਬੂਤ ਹਾਜ਼ਲ ਕੈਫੀਆ, ਇਹਨੂੰ ਇਲਮ ਆਉਂਦੇ ਆ, ਜ਼ਿੱਦ ਨਹੀਂ ਕੀਤੀ ਮੈਂ ਤਾਂ ਹਨਫੀ ਆ। ਫਰਮਾਉਂਦੇ ਨਹੀਂ, ਜੋ ਕੁਛ ਮੈਂ ਉੱਤੇ ਲਿਖਿਆ ਕਈ ਸਫ਼ੇ ਉਹਨਾਂ 'ਤੇ ਪਤਾ ਚੱਲ ਗਿਆ ਕਿ ਜ਼ਿਆਦਾ ਸਹੀ ਗੱਲ ਇਹ ਹੀ ਆ ਕਿ 15 ਖੜੇ ਅਤੇ ਫਿਰ ਦੋਵਾਂ ਸਜਦਿਆਂ ਤੋਂ ਬਾਅਦ ਬੈਕ ਫਲ ਯਾਫ ਬਿਆ ਮਈ ਉਸੱਲੀ ਆ ਹਨਫੀਅਨ ਕਾਣਾ ਉਹ ਸ਼ਾਫੀਅਨ, ਹੁਣ ਭਾਵੇਂ ਕੋਈ ਹਨਫੀ ਹੋਵੇ ਭਾਵੇਂ ਹੋਵੇ ਸ਼ਾਫੀ, ਉਹਨਾਂ ਸਾਰਿਆਂ ਨੂੰ ਚਾਹੀਦਾ ਵੀ ਇਸੇ ਤਰੀਕੇ ਨੂੰ ਇਖਤਿਆਰ ਕਰ, 15 ਖੜੇ ਅਤੇ 2 ਸਜਦਿਆਂ ਤੋਂ ਬਾਅਦ 10। ਆਂਦਾ ਇੱਦਾਂ ਹੀ ਨਮਾਜ਼ ਪੜ੍ਹੇ ਭਾਵੇਂ ਉਹ ਹਨਫੀ ਅਤੇ ਸ਼ਾਫੀ, ਗੋਲਾ ਮਾਰੇ ਹਨਫੀ ਸ਼ਾਫੀ ਨੂੰ, ਇਸ ਗੱਲ ਨੂੰ ਲਵੇ। ਫੈਨ ਨਾ ਜਲਸਾ ਤਲ ਇਸਤਰਾ ਵੈਲਮ ਤਜ਼ਬ ਅਲ ਹਨਫੀਅਤ ਅਲ ਇਸਤਨਾਨ ਆਫ ਸਲਾਵਾਤ ਅਲ ਮਫਰੂਜ਼ਾ ਵਾਜਾਬੂ ਮਿਨ ਅਲ ਹਦੀਸ ਅਲ ਵਾਰਦ ਫੀ ਅਲ ਕੋਈ ਫੀ ਬਾਦ ਅਲ ਔਕਾਤ ਲੇ ਉਜ਼ਰ ਮਿਨ ਅਲ ਆਜ਼ਾਰ ਸ਼ਰੀਆ, ਇਹ ਹੁਣ ਗੱਲ ਕਿ ਕੋਈ ਆ ਕੇ ਸਾਡੇ ਮਸਲਕ 'ਚ ਹੈ ਨਹੀਂ ਬਾਅਦ 'ਚ ਬਹਿਣਾ, ਉਹਨੇ ਆਖਿਆ ਠੀਕ ਆ ਕਿ ਹਨਫੀ ਲੋਕ ਇਹਦੇ ਕਾਇਲ ਨਹੀਂ ਕਿ ਫਰਜ਼ ਨਮਾਜ਼ਾਂ 'ਚ ਇਸ ਤਰ੍ਹਾਂ ਬਹਿਣਾ ਸੁਨਤ ਆ, ਅਤੇ ਜਿਹੜੀਆਂ ਹਦੀਸਾਂ ਆਈਆਂ ਸੀ ਇਹਦਾ ਜਵਾਬ ਉਹਨਾਂ ਨੇ ਦਿੱਤਾ ਵੀ ਨਹੀਂ, ਕੋਈ ਆਪਣੇ ਬਿਮਾਰੀ ਪਰੋਂ ਜਾਂ ਬੁਢਾਪੇ ਪਰੋਂ ਬੈਠੇ ਆ ਵਰਨਾ ਅਸਰ ਉੱਠ ਜਾਣਾ, ਇਹੋ ਜਿਹਾ ਉਜ਼ਰ ਦੱਸੇ। ਲਾ ਕਿਮ ਮਾਜ਼ਾਰ ਅਕਸਰ ਰਹੂ ਬੈਨ ਲਾ ਫਾਰ ਅਜ਼ਾਰ ਕਿ ਲਾ ਬਾਸਾ ਬੀ ਫਿਰ ਮਫਰੂਜ਼ਾਤ, ਇਹ ਫਿਰਕੇ ਮਿਟਾਉਣਾ ਮੈਂ ਕਿ ਜਿੱਥੇ ਮਰਜ਼ੀ ਰਹੋ, ਇਹ ਨਾ ਕਿਆ ਕਰੋ ਕਿ ਕੁਫਰ ਇਮਾਨ ਦਾ ਮਸਲਾ। ਫਰਮਾਉਂਦੇ ਠੀਕ ਆ ਉਹਨਾਂ ਨੇ ਨਹੀਂ ਇਹਦੇ ਕਾਇਲ, ਮਗਰ ਆਪਣੀਆਂ ਕਿਤਾਬਾਂ 'ਚੋਂ ਲਿਖ ਗਿਆ ਹਨਫੀ ਆਲਮ ਵੀ, ਅਗਰ ਕੋਈ 2 ਸਜਦਿਆਂ ਤੋਂ ਬਾਅਦ ਬਹਿ ਕੇ ਉੱਠਦਾ ਹੈ ਤਾਂ ਹਰ ਜਿਹਦੇ 'ਚ ਕੋਈ ਨਹੀਂ। ਬਲ ਕੌਲ ਬਿਕਰਾਹ ਦਿਆ ਮੁਸਲਕ ਮਲਾ ਯੋ ਤਦੁਬੇ, ਔਰ ਜਿਹੜਾ ਕੋਈ ਜ਼ਿੱਦੀ ਆਉਂਦਾ ਵੀ ਨਹੀਂ 2 ਸਜਦਿਆਂ ਤੋਂ ਬਾਅਦ ਬਹਿਣਾ ਮਕਰੂਹ ਆ, ਆਉਂਦੇ ਉਹਦਾ ਕੌਲ ਇਸ ਲਾਇਕ ਹੀ ਨਹੀਂ ਕਿ ਆਦਮੀ ਉੱਧਰ ਧਿਆਨ ਕਰਿਆ, ਐਡੀ ਬੇਹੂਦਾ ਬਾਤ ਕਿ ਸੁਣਨਾ ਚਾਹਿਆ ਤਾਂ ਤੂੰ ਮਕਰੂਹ ਕਹਿੰਦਾ ਫਿਰ। ਲੰਮ ਤਤਵਾਤ ਫਫੀਆ ਸਾਤੁੱਲਾ ਯੁਕਰਾਫੀਆ ਮਾ ਯੁਕਰਾਫੀ ਗਹਿ ਰਿਹਾ, ਅਤੇ ਬਾਕੀ ਨਫਲਾਂ ਦਾ ਤਾਂ ਮਾਮਲਾ ਅੱਗੇ ਹੀ ਬੜਾ ਆਸਾਨ ਹੈ ਕਿ ਨਫਲਾਂ ਸੁਨਤਾਂ ਦਾ ਆਦਮੀ ਜਿਹੜਾ ਜਿਹੜੀਆਂ ਚੀਜ਼ਾਂ ਦੂਜੀਆਂ ਨਮਾਜ਼ਾਂ 'ਚ ਮਕਰੂਹ ਆ ਫਰਜ਼ਾਂ 'ਚ, ਇਹਦੇ 'ਚ ਮਕਰੂਹ ਮਕਰਾ ਨਹੀਂ ਹੁੰਦੀਆਂ, ਖੁੱਲ੍ਹੀ ਇਜਾਜ਼ਤ ਆ। ਵੈਨ ਸ਼ੇਤ ਤਫਸੀਲ ਫੀ ਹਾਦ ਅਲ ਮਸਾਇਲ ਫਰਜ਼ ਏ ਰਾ ਸ਼ਰ ਅਲ ਕਬੀਰ ਅਲ ਮੁਤਲਕ ਬਿ ਸ਼ਰ ਅਲ ਵਿਕਾਇਆ ਅਲ ਮੁਸੰਮਾ ਬਿ ਸਾਇਆ ਵ ਤਾਰੀਕੀ ਅਲ ਮੁਸੰਮਾ ਬਿ ਮੁਤਰ ਜਾਇਆ, ਅਤੇ ਜੇ ਆਉਂਦੇ ਇਹਦੀ ਤਸ਼ਰੀਫ ਪੜ੍ਹਨੀ ਹੋ ਜ਼ਿਆਦਾ ਡਿਟੇਲ, ਅਤੇ ਮੈਂ ਜਿਹੜੀ ਸ਼ਰ੍ਹਾਂ ਵਿਕਾਇਆ ਅਤੇ ਆਪਣੀ ਸ਼ਰ੍ਹਾਂ ਲਿਖੀ ਨਾ ਵੱਡੀ ਲੰਬੀ ਜਿਹਦਾ ਨਾਂ ਸਿਆਇਆ ਰੱਖਿਆ, ਉਹਨੂੰ ਪੜ੍ਹ ਅਤੇ ਉਹਦਾ ਜਿਹੜਾ ਹਾਸ਼ੀਆ ਲਿਖਿਆ ਉਹਦਾ ਤਰਾਇਆ ਉਹਨੂੰ ਪੜ੍ਹ, ਸਿਆਇਆ ਮੁਕੰਮਲ ਨਹੀਂ ਹੋਈ ਉਹਦਾ ਤਰਾਇਆ ਹੋ, ਹਾਸ਼ੀਆ ਉਤਲਾ ਮੁਕੰਮਲ ਹੋ ਗਿਆ ਸ਼ਰ੍ਹਾਂ ਵਿਕਾਇਆ ਦਾ, ਮਗਰ ਸਿਆਇਆ ਦੀ ਜਿਹੜੀ ਜਿਲਦਾਂ ਮਿਲੀਆਂ ਮੈਂ ਪੜ੍ਹਿਆ, ਅਗਰ ਸਿਆਇਆ ਮੁਕੰਮਲ ਹੋ ਜਾਂਦੀ ਤਾਂ ਮੁਸਲਮਾਨ ਫਿਰਕਿਆਂ ਦੇ ਝਗੜੇ ਮੁੱਕ ਜਾਣੇ, ਇੰਨੀ ਤਹਕੀਕ ਹੈ ਇੰਨੀ ਜਾਣਬੀਨ ਆ, ਹਰ ਇੱਕ ਦੀ ਦਲੀਲ ਆ ਉਹਦੇ ਪੱਲੇ ਕੀ ਯਾਰ, ਇਨਸਾਫ ਰਗਲਣਾ ਬਹੁਤ ਉੱਚੀ ਸ਼ਾਇਦ ਸੀ ਮਗਰ ਉਮਰ ਨੇ ਸਾਥ ਨਹੀਂ, 40 ਸਾਲ ਦੀ ਉਮਰ 'ਚ ਉੱਠ ਗਿਆ ਇਹ ਕੋਈ ਉਮਰ, ਮਗਰ ਕਿਤਾਬਾਂ ਜਦੋਂ ਪੜ੍ਹੀ ਦੀਆਂ ਮਨ ਤਕਰ ਫਲਸਵਾਰ ਸਰ ਫਰਨਾ ਫਿਕਾ ਹਦੀਸ ਤਫਸੀਰ, ਹੈਰਾਨੀ ਹੁੰਦੀ ਕਿ ਇੰਨੀ ਛੋਟੀ ਉਮਰ 'ਚ ਅੱਲਾ ਨੇ ਸਮੁੰਦਰ ਬਣਾ ਦਿੱਤਾ, ਮਗਰ ਅੱਲਾ ਲਈ ਕੁਛ ਮੁਸ਼ਕਲ ਨਹੀਂ, ਦਿਨੋਂ ਚਾਹੇ ਜੋ ਇਨਾਮ ਦੇਣਾ ਚਾਹੇ ਜ਼ਾਲਿਕ ਫਜ਼ਲੁ ਅੱਲਾਹ ਯੂਤੀ ਮੈਂ ਸ਼ਾਹ, ਤੋ ਰਮਜ਼ਾਨ ਦੀ ਤਿਆਰੀ ਕਰੋ, ਅੱਲਾ ਪਾਕ ਤੌਫੀਕ ਦੇ
جم جاؤ اور ادھر یہ چیزاں جڑیاں میں تہاڈے سامنے رکھیاں، اللہ مینوں تہاڈی توفیق، تفسیر چھانٹو، ذکر دی کتاب لو، تے نمازاں جڑیاں نفل ہے انہاں دی بھی پابندی دی کوشش کرو، تے تہجد وال لگ جاؤ اس مہینے وچ، کم از کم تہجد جڑی ہے انہوں شوق نہ پڑھو، اللہ توفیق دے. واخر دعوانا الحمدللہ رب العالمین، الحمدللہ وسلام علی عباده الذین اصطفیٰ. طے تو ہویا سی 20 منٹ، مگر رمضان شریف پاروں اور کچھ بات جڑی سی ضروری سی، کچھ لمبا ہو گیا. اے ہن ایران دے میرے دوست حکیم عثمان صاحب، انہاں دی رہائش ہے نویں لاہور، 5 مرلے زمین دے مالک سی، وقف کرتا ہے، وقف ناواں وی ہیں، اور جو دے لئی بنیا ایسٹیمیٹ وغیرہ اور نقشہ سارا وہ بھی بھیجیا، مینوں طالب علم دیکھ گیا سی، فون بھی سنا لا. تو جنہاں نوں اللہ نے توفیق دی وہ جا کے ویکھ بھی سکدے ہیں، اور اس کام تے حصہ لینا چاہیے. اگر اس مدرسے اور مسجد دی تعمیر ہو گئی تو ایک بڑا مرکز تعمیر ہونا. حکیم صاحب مخلص ہے اللہ واسطے، انہوں نے ساری عمر لوگوں نے دین سکھایا تو پڑھایا. اے رب دا نام انہوں نے رمضان شریف ادھر ادھر دینے نا، بہت ساری تنظیمیں بھی ایسی جنہیں کھو لیا، نہ مسجداں دی حصہ کوئی رہ گیا. اللہ مدرسے یہ بھی قہر والی گل ہے، جہاد بھی ٹھیک ہے مگر یہ سارے بند کر دینا، یہاں کا والی وارس کون ہے؟ تو اللہ توفیق دے میرے کو لے کے، بہت سارے میرے ساتھی اور بچے ایسے ہیں کہ اگر ادھر توجہ کر، کلا ہی 1.5-2 لاکھ نہ بنیاداں وغیرہ ساریاں بنوا سکتا. تو اے سودا سستا ہے، رمضان شروع ہو رہا، جنت نو خریدنے ایک دروازہ کھل گیا، یہ حاصل کر کے حکیم صاحب کی مدد کرو، تو اج بھی جنہ ہو سکتا ہے اکٹھا کرو، اللہ قبول فرمائے. اللہ اجر دے، صفاں گھومو اور یہ جمع کرو، تو باقی یہ جڑا مکمل ہے یہ سارا نقشہ اور تعمیر وغیرہ کا پروگرام ایسٹیمیٹ سارے نال ہے. اللہ توفیق دے. ہماری مسجد کے نمازی انور دے، ان کے ماموں کئی دن سخت بیمار ہیں، حاجی لاگر نعیب کو کمزور ہو چکے، ان کی صحت کے لیے خصوصی دعا کی انشاءاللہ نماز تو بعد. اے انور جاوید صاحب اپنے ساتھی، پتہ وا آن لائن تے بھی بہت ایک کردار ادا کرتے، جماعت بھی سانوں اتنے کراؤں دے، تو انشاءاللہ شاء اللہ بھی باقی لوگ بھی جڑے ان لی کرنا، اللہ توفیق دے. رمضان المبارک خیر و خوبی نہ گزرے، اللہ سانوں دے اندر نیک اعمال دی توفیق دے، عالم اسلام دی انو مبارک کرے. اللهم صل على سيدنا ونبينا محمد وعلى آله وصحبه بارك وسلم. اللهم اغفر للمؤمنين والمؤمنات والمسلمين والمسلمات الأحياء منهم والأموات. اللهم انصر الإسلام والمسلمين واخذل الكفرة والمشركين. إن الله يأمر بالعدل والإحسان وإيتاء ذي القربى وينهى عن الفحشاء والمنكر والبغي يعظكم لعلكم تذكرون. اے پیر تے خاص